संगत टीवी दे समूह दर्शकों सत श्री अकाल वाहिगुरु जी का खालसा वाहिगुरु जी की फतेह। हर बुधवार की तरह NRI प्रोग्राम लैके आपकी सेवा विच हाजिर हाँ। तो अज मेरे नाल तुहाडे जाने पछाने जो कि मेरे गैसट नाल हन बीबा दलजीत कौर जी जिहड़े कि एक बड़े तजर्बेकार सलिस्टर हन अते उन्हां दे नाल श्रीमान भरत भूषण जी जो कि हमेशा ही शहीद ऊधम सिंह वैलफेयर सेंटर सोहर रोड के उत्ते लोगों की सेवा में तत्पर रेंदे हन। तो बीबा दलजीत कौर भी एक पहलों ही दर्शकों नूं दस दिए कि कल नूं वीरवार नूं तकरीबन ये फ्री एडवाइस वगैरह उत्थे दिंदे हन 11 तो 2 बजे तक। सो साढ़े आस पास के नज़दीक जिहड़े सज्जन रेंदे हन जरूर इन्हां कोलों तुसीं अपनियां सेवावां लै सकदे हो। मैं दोनों नूं वेलकम करदा जी आया कहिंदा हाँ। ये अपना कीमती समा छड के लोगों के नाल सांझ पाउण आउंदे हन तां कि कोई मुश्किल जो है वह असी अपने दर्शकों नूं उन्हां दी मुश्किल नूं हल कर सकीए इत्थे दस सकीए। सब तो पहला मैं गल शुरू करांगा जिस तरह पिछले हफ्ते दस्या सी कि असी जलंधर अज अकाउंटेंट मिस्टर अश्विनी कुमार गुप्ता दे नाल थोड़े च देर बाद साडी गल होगी। पर उस तो पहलों मैं गल करनी चाहवा शायद जे वह सुनते होण मैं कहा भी सी भी अगले हफ्ते दसांगे जब तो उन्हां दा कैंथ ना सी पूरा ना नहीं गोत दा ही चेता रह गया कैंथ जो कि लिस्टर तो बोलते सन तो उन्हां दी जंडू सिंघे पंजाब नैशनल बैंक में FD भेजी नूं तकरीबन 1.5 साल हो गया सी। उहदे बारे जिहड़ा उन्होंने इत्थे दस्सिया सी पंजाब नैशनल बैंक के मैनेजर बाबा जी आ तो उन्हां नाल भी मेरी गल हुई। बाकी इंडिया च भी मैं बैंकां नाल कुछ गल की लेकिन जे वह सुनते होण तां उस तों बाद मैं इन्नी गल कहनी चाहवांगा भी वह बाबा जी नूं जाके मिल लैण उन्हां दा जो काम है वह सारे दसणगे किस तरह होना। तो जे उन्होंने मेरे नाल गल करनी होवे तो बाद दे विच टैलीफोन करके मेरे नाल सीधी गल कर सकते हैं। सो क्योंकि जो बाबा जी पंजाब नैशनल बैंक के मैनेजर उन्होंने काफ़ी पिछे तो पड़चोल करके उन्हें यह भी दसिया कि वह जी FD आ उन्हों की 27 फरवरी 2020 ड्यू सी वह उन्होंने एक साल की एक्सटेंड कर दिती लेकिन हूँ वह भी फिर गांह एक्सटेंड हो गई होनी आ। जो वह पैसे मंगाने चाहते हो तो जरूर तुहाडी हैल्प करनगे। सो उन्हां नूं तुसीं मिल लेना बाबा जी एक बड़े चंगे मतलब मैनेजर हैं पर इत्थे भी वह सोचते कि लोगों का जिन्ना भला इत्थों वाले मैनेजर सोचते शायद उत्थे कई बार यही गल आ जाती भी बैंक के विचों किस तरह पैसा ना निकलिया जाए। सो पर इत्थों वाले जिहड़े बैंक मैनेजर हैं वो इदां दीआं चीज़ां नहीं सोचते। सो जरूर बाबा जी नूं मैनेजर साहब नूं तुसीं जाके मिल लेना तो वह जरूर तुहाडी हैल्प करनगे। इस दे नाल ही जिस तरह मैं दस्या कि असी थोड़ी देर नूं ही जो कि अकाउंटेंट है साढ़े जलंधर दे विच क्योंकि बहुत सारिया गल्लां आईयां कि असी जो पैसा साडा उत्थे आ उह किस तरह मंगाउणा जां NRI ने प्रॉपर्टी वेचनी उहदे लई RBI रिजर्व बैंक ऑफ इंडिया तो सानू परमिशन लैनी पैनी। ये गल्लां कई बार आईयां और दूसरा यह आ भी जो टैक्स की गल आ साडा NRE जे अकाउंट आ उत्थे उहदे चों पैसा वापस इत्थे लियाउणा क्योंकि NRE अकाउंट विच पैसा जो कि तुहाडा बाहरों ही गया हुंदा है उही उहदे विच जमा हो सकदा। NRO अकाउंट दे विच जे तुहाडी उत्थे कोई तुसीं सेल कीती आ चीज़ उहदे ते जे टैक्स बनदा ते जां नहीं बनदा वह अकाउंटेंट ही दस सकदे हन। सो ये जो मिस्टर अश्विनी कुमार गुप्ता जी जो जलंधर दे विच बड़े मशहूर ये अकाउंटेंट हन गां इन्हां दा लड़का भी निरपेश गुप्ता जो कि वह भी अकाउंटेंट इन्हां दे नाल ही क्यों थोड़े चिर तो उन्हें भी क्लीयर किया है तो काफ़ी इन्हों का ऑफिस वड्डा है। सो इन सेवावान लिया जा सकती हैं। तो मैं दर्शकों को कहा भी जे कोई गल किसी ने पूछनी हो सू दस देन लेकिन किसी वालों कोई इदा का फोन नहीं आया लेकिन असी अपने हिसाब नी हमने ही लिंक राबता कायम करा। सो उन्होंने गल करके असी जो भी उत्थे दे कानून हैं क्योंकि कई बार सानू जितों का भी पुछ लो वक्री वक्री गल ही दसते हैं RBI तो परमिशन लैनी पैनी जमीन की या नहीं लैनी पैनी वो किस तरह होंगी है।
ਅਤੇ ਕਿਉਂਕਿ ਬ੍ਰਿਟਿਸ਼ ਪਾਸਪੋਰਟ ਵਾਲੇ ਜੋ ਹੋਰ ਕਈ ਗੱਲਾਂ ਜੇ ਪੈਸੇ ਮੰਗਾਉਣੇ ਤੋਂ ਕਿਸ ਤਰ੍ਹਾਂ ਮੰਗਾਉਣੇ ਸੋ ਉਹਦੇ ਲਈ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਮੈਂ ਆਪਣੇ ਪ੍ਰਬੰਧਕਾਂ ਨੂੰ ਕਹਾਂਗਾ ਕਿ ਉਹਨਾਂ ਨੂੰ ਕਾਲ ਲਾ ਲੈਣ ਕਿਉਂਕਿ ਉਹ ਛੇਤੀ ਸਾਡੇ ਨਾਲ ਕਾਲ 'ਤੇ ਹਾਜ਼ਰ ਹੋਣਗੇ। ਸੋ ਬਾਕੀ ਜਿਹੜਾ ਇਮੀਗ੍ਰੇਸ਼ਨ ਦੀਆਂ ਗੱਲਾਂ ਜਾਂ ਉਸ ਤੋਂ ਬਾਅਦ ਅਸੀਂ ਜੋ ਫੈਮਿਲੀ ਮੈਟਰ ਹਨ ਕਿਉਂਕਿ ਡਿਵੋਰਸ ਦੇ ਕੇਸ ਵੀ ਬਹੁਤ ਜਿੱਥੇ ਕਿ ਬੀਬਾ ਦਲਜੀਤ ਕੌਰ ਜੀ ਉਹ ਵੀ ਇਹ ਵੀ ਕੰਮ ਕਰਦੇ ਹਨ ਅਤੇ ਨਾਲ ਇਮੀਗ੍ਰੇਸ਼ਨ ਦੇ ਜਿਹੜੇ ਹਨ ਇਮੀਗ੍ਰੇਸ਼ਨ ਦੇ ਕੇਸ ਜਿਹੜੇ ਹੈ ਉਹ ਵੀ ਕਾਫੀ ਕਿਉਂਕਿ ਯੂਰਪ ਦੇ ਵਿੱਚੋਂ ਜਿੱਦਾਂ ਬ੍ਰਿਕਸ ਵਿੱਚੋਂ ਆਪਾਂ ਬਾਹਰ ਆ ਗਏ ਅਤੇ ਉਹਦੇ ਲਈ ਜੋ 30 ਜੂਨ ਤੱਕ ਹੈ ਹਾਂਜੀ ਹਲੇ ਕਾਲ ਲੈ ਲਈਏ ਜੀ। ਹੈਲੋ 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 ਹਾਂਜੀ ਗੁਪਤਾ ਸਾਹਿਬ ਜੀ ਆਪਣੇ ਦਰਸ਼ਕਾਂ ਨੂੰ ਤੁਹਾਨੂੰ ਸਾਰੇ ਮਤਲਬ ਯੂਰਪ ਵਿੱਚ ਬਾਕੀ ਹੋਰ ਵੀ ਕਈਆਂ ਮੁਲਕਾਂ ਵਿੱਚ ਲਾਈਵ ਟੈਲੀਵਿਜ਼ਨ ਤੇ ਦੇਖਿਆ ਜਾ ਰਿਹਾ ਤੇ ਮੈਂ ਬੜਾ ਤੁਹਾਡਾ ਧੰਨਵਾਦੀ ਹਾਂ ਤੁਸੀਂ ਲੇਟ ਇੰਡੀਆ ਦੇ ਵਿੱਚ ਇਸ ਵਕਤ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਜਾਗਦੇ ਰਹੇ ਹੋ ਅਤੇ ਅਸੀਂ ਤੁਹਾਨੂੰ 2-4 ਕਿਉਂਕਿ NRI ਦੇ ਮੈਂ ਤੁਹਾਡੀ ਜਿਹੜੀ ਵਾਰਤਾ ਸੁਣੀ ਸੀ ਜਿਹੜੀ ਤੁਸੀਂ ਆਪਣੇ ਇੰਡੀਆ ਦੇ ਵਿੱਚ ਜੋ ਕਰੋਨਾ ਦੀ ਮਾਰ ਹੇਠ ਆ ਕੇ ਜੋ ਬਿਜ਼ਨਸ ਛੋਟੇ ਮੋਟੇ ਬੰਦ ਹੋਏ ਜਾਂ ਉਹਨਾਂ ਬਾਰੇ ਤੁਸੀਂ ਬੜੇ ਚੰਗੇ ਸੁਝਾਅ ਦਿੱਤੇ ਅਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਵੀ NRI ਬਾਰੇ ਵੀ ਸਾਡੇ ਲਈ ਵੀ ਕਈ ਮੁਸ਼ਕਲਾਂ ਆਉਂਦੀਆਂ ਹਨ ਅਤੇ ਤੁਹਾਡਾ ਆਫਿਸ ਮੈਂ ਦਰਸ਼ਕਾਂ ਨੂੰ ਦੱਸਦਾ ਕਿ ਮਿਸਟਰ ਅਸ਼ਵਨੀ ਕੁਮਾਰ ਗੁਪਤਾ ਜੀ ਜਿਹੜੇ ਸਾਡੇ ਨਾਲ ਜੁੜ ਚੁੱਕੇ ਹਨ ਜਲੰਧਰ ਤੋਂ ਇਹਨਾਂ ਦਾ ਜੋ ਦਫ਼ਤਰ ਹੈ ਉਹ ਗ੍ਰੀਨ ਪਾਰਕ ਕੂਲ ਰੋਡ ਦੇ ਉੱਤੇ ਜਲੰਧਰ ਦੇ ਵਿੱਚ ਹੈ ਅਤੇ ਇਹਨਾਂ ਦਾ ਜੋ ਸਪੁੱਤਰ ਹੈ ਉਹ ਵੀ ਇਹਨਾਂ ਦੇ ਚੱਲਦੇ ਹੋਏ ਪੂਰਨਿਆਂ 'ਤੇ ਨਿਰਪੇਸ਼ ਗੁਪਤਾ ਜੀ ਉਹ ਵੀ ਅਕਾਊਂਟੈਂਸੀ ਕਰ ਗਏ ਹਨ ਚਾਰਟਰਡ ਅਕਾਊਂਟੈਂਟ ਉਹ ਵੀ ਇਹਨਾਂ ਦੇ ਨਾਲ ਹੁਣ ਥੋੜ੍ਹੇ ਚਿਰਾਂ ਤੋਂ ਕੰਮ ਕਰ ਰਹੇ ਹਨ ਕਾਫੀ ਵੱਡਾ ਆਫਿਸ ਹੈ ਸੋ ਤੁਸੀਂ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਕੋਈ ਵੀ ਸੇਵਾਵਾਂ ਇਹਨਾਂ ਤੋਂ ਲੈਣੀਆਂ ਹੋਣ ਤਾਂ ਬਹੁਤ ਸੁਲਝੇ ਚੰਗੇ ਢੰਗ ਨਾਲ ਇਹ ਆਪਣੀਆਂ ਸੇਵਾਵਾਂ ਦਿੰਦੇ ਹਨ ਸੋ ਮੈਂ ਗੁਪਤਾ ਜੀ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਮੈਨੂੰ NRI ਦੇ ਜਿਹੜੇ ਪੈਸੇ ਇੱਥੋਂ ਗਏ ਹੁੰਦੇ ਆ ਜੀ ਬਹੁਤ ਸਾਰੇ ਸਾਨੂੰ ਦਰਸ਼ਕ ਪੁੱਛਦੇ ਆ ਬਈ ਉਹ ਪੈਸੇ ਵਾਪਸ ਲਿਆਉਣੇ ਹੋਣ ਤਾਂ ਕੀ ਉਹ ਇੱਥੇ ਟੈਕਸ ਲੱਗੂਗਾ ਉਹਨਾਂ ਨੂੰ ਦੁਬਾਰਾ ਜਦੋਂ ਵਾਪਸ ਕਰਾਂਗੇ ਸਭ ਤੋਂ ਪਹਿਲਾਂ ਤਾਂ ਲਖਾ ਸਿੰਘ ਜੀ ਮੇਰਾ ਵੀ ਤੁਹਾਡਾ ਬਹੁਤ ਧੰਨਵਾਦ ਤੁਸੀਂ ਆਪਾਂ ਜਿਵੇਂ ਤੁਸੀਂ ਮੈਨੂੰ ਕਿਹਾ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ ਕਿ ਆਪਾਂ ਇਸ ਪ੍ਰੋਗਰਾਮ ਚ ਜੁਆਇਨ ਕਰੀਏ ਔਰ ਮੈਨੂੰ ਪਤਾ ਹੈ ਕਿ ਤੁਹਾਡੀ ਜਿਹੜੀ ਰੀਚ ਹੈਗੀ ਹੈ ਬਹੁਤ ਦੂਰ ਤੱਕ ਹੈ ਔਰ ਬਹੁਤ ਸਾਰੇ ਲੋਕ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਬਹੁਤ ਪਹਿਲਾਂ ਜਦੋਂ ਮੈਂ ਲੰਡਨ ਆਇਆ ਸੀ ਤਾਂ ਉਦੋਂ ਆਪਾਂ ਸਟੂਡੀਓ ਚ ਵੀ ਪ੍ਰੋਗਰਾਮ ਕੀਤਾ ਰਿਸਪੋਂਸ ਕੀਤਾ ਸੀਗਾ ਔਰ ਬੜਾ ਅੱਛਾ ਲੱਗਦਾ ਹੈ ਔਰ ਜਿਵੇਂ ਤੁਸੀਂ ਦੱਸਿਆ ਤੇ ਅਸੀਂ ਇਸੀ ਕੋਸ਼ਿਸ਼ ਚ ਲੱਗੇ ਰਹਿੰਦੇ ਰਾਤ ਤੇ 10:30 ਨੇ ਕੋਈ ਖਾਸ ਗੱਲ ਨਹੀਂ ਹੈ ਪਰ ਇਸ ਗੱਲ ਦਾ ਜ਼ਿਆਦਾ ਚਾਅ ਹੈ ਕਿ ਆਪਾਂ ਆਪਣੇ ਲੋਕਾਂ ਨਾਲ ਜੁੜਾਂਗੇ ਔਰ ਉਹਨਾਂ ਦਾ ਜੇ ਕੋਈ ਮਸਲਾ ਹੋਏਗਾ ਉਹਨੂੰ ਹੱਲ ਕਰ ਪਾਵਾਂਗੇ ਬਹੁਤ ਮਿਹਰਬਾਨੀ ਲੱਖਾ ਸਿੰਘ ਜੀ ਔਰ ਬਹੁਤ ਬਹੁਤ ਧੰਨਵਾਦ ਸਾਰੇ ਸੁਣਨ ਵਾਲੇ ਲੋਕਾਂ ਦਾ ਵੀ ਦੇਖਣ ਵਾਲੇ ਲੋਕਾਂ ਦਾ ਵੀ ਕਿ ਵੀ ਉਹ ਆਮ ਦੇ ਆਰ ਹੈਵਿੰਗ ਮੀ ਟੂਡੇ ਔਨ ਦਿਸ ਪ੍ਰੋਗਰਾਮ ਜਿਹੜਾ ਤੁਸੀਂ ਸਵਾਲ ਸ਼ੁਰੂ ਕੀਤਾ ਲੱਖਾ ਸਿੰਘ ਜੀ ਇਹ ਬੜਾ ਜ਼ਰੂਰੀ ਬੜਾ ਇੰਪੋਰਟੈਂਟ ਸਵਾਲ ਹੈ ਮੈਂ ਥੋੜੀ ਇਹਦੀ ਨਾ ਬੈਕਗਰਾਉਂਡ ਚ ਜਾਣਾ ਪਹਿਲਾਂ ਹਾਂਜੀ ਸਾਡੇ ਕੋਲ ਬਹੁਤ ਸਾਰੇ NRI ਭਰਾ ਜਿਹੜੇ ਨੇ ਅੱਜ ਕੱਲ ਇਹ ਇਨਕੁਆਇਰੀ ਪਾ ਰਹੇ ਨੇ ਉਹਨਾਂ ਨੂੰ ਨੋਟਿਸ ਆ ਰਹੇ ਨੇ ਰੈਵਨਿਊ ਦੇ ਵੀ ਜੇ ਤੁਹਾਡੀ ਇੰਡੀਆ ਚ ਇਨਕਮ ਹੈਗੀ ਹੈ ਤੇ ਸਾਨੂੰ ਦੱਸੋ ਬਹੁਤ ਸਾਰੇ ਲੋਕਾਂ ਨੇ ਇੰਡੀਆ ਚ NRI ਅਕਾਊਂਟ ਚ ਪੈਸਾ ਰੱਖਿਆ ਹੋਇਆ NRO ਅਕਾਊਂਟ ਚ ਪੈਸਾ ਰੱਖਿਆ ਹੋਇਆ ਤੇ ਉਹਦੇ ਚ ਜਿਹੜੇ NRO ਅਕਾਊਂਟ ਹੈਗੇ ਆ ਉਹਦੇ ਤਾਂ ਵਿਆਜ ਮਿਲਦਾ ਉਹ ਟੈਕਸ ਤੇ ਲੱਗਦਾ ਜਿਹੜਾ NRE ਅਕਾਊਂਟ ਤੇ ਆਉਂਦਾ ਇੰਡੀਆ ਚ ਟੈਕਸ ਮਾਫ਼ ਹੈ ਜੀ ਹੁਣ ਦੋ ਸਵਾਲ ਨੇ ਪਹਿਲਾਂ ਤਾਂ ਹੈਗਾ ਜਿਹੜਾ ਕਮਾਈ ਕਰਦੇ ਪਏ ਆਪਾਂ ਉਹਦੀ ਟੈਕਸ ਪੋਜੀਸ਼ਨ ਕੀ ਹੈ ਤੇ ਦੂਜਾ ਜਿਹੜਾ ਪਾਰਟ ਤੁਸੀਂ ਪੁੱਛਿਆ ਕਿ ਜੇ ਪੈਸਾ ਵਾਪਸ ਸਾਰਾ ਦਾ ਸਾਰਾ ਅਸੀਂ ਇੰਗਲੈਂਡ ਲਿਆਉਂਦੇ ਤਾਂ ਉਹਦੀ ਪੋਜੀਸ਼ਨ ਕੀ ਹੈ ਜੀ ਸੋ ਪਹਿਲਾ ਸਵਾਲ ਦਾ ਜਵਾਬ ਦੇਣਾ ਜਿਹੜਾ ਜ਼ਿਆਦਾ ਜ਼ਰੂਰੀ ਹੈ ਕਿ ਹਿੰਦੁਸਤਾਨ ਚ ਜੇ ਸਪੋਜ਼ ਕਿਸੇ ਨੇ 1 ਕਰੋੜ ਰੁਪਏ ਦੀ FD ਬਣਾ ਕੇ ਰੱਖੀ ਹੋਈ ਹੈ ਤਾਂ ਉਹਨੂੰ ਜੇ 8% ਸਲਾਨਾ ਜਾਂ 7% ਸਲਾਨਾ ਗਿਣੀ ਤੇ 7 ਲੱਖ ਰੁਪਇਆ ਵਿਆਜ ਆ ਰਿਹਾ ਹਾਂਜੀ ਬਹੁਤ ਸਾਰੇ ਲੋਕਾਂ ਨੂੰ ਇਹ ਵਿਆਜ ਦੀ ਇਨਕਮ ਆ ਰਹੀ ਹੈ ਔਰ ਇੰਡੀਆ ਦੇ ਵਿੱਚ ਉਹ ਇਨਕਮ ਟੈਕਸ ਫ੍ਰੀ ਹੈ ਜੇ NRE ਅਕਾਊਂਟ ਚ ਪੈਸਾ ਪਿਆ ਤਾਂ ਹਾਂਜੀ
थोड़े सालों तो यूके च यूएसए च यूएसए नॉर्थ अमेरिका च का फटका लगन तो बाद ही एक कानून बन गया कि ग्लोबल इनकम जड़ी है वो टैक्स की जाएगी। हूँ यूके दे विच भी मैं देख रहा ज्यादा तो ज्यादा लोगों नू नोटिस आ रहे हैं इस गल लई कि तुहाडे जिहड़े पैसे हिंदुस्तान च इनकम हो रही तुहानू वो तुसी डिकलेयर करो जी। तो उहदे लई सानू लोग अप्रोच कर रहे ने असीं हुण उहनां दे सारे बैंक सर्टिफिकेट वगैरह इकट्ठे करके इंटरस्ट इनकम तैयार करके जी। तो मैं पहला तो इस गल ते कहणा कि इत्थों घबराण दी लोड़ नहीं है, बड़ा कॉमन जिहा प्रोसीजर है। मैं बहुत सारे लोगों नू देखिया कि थोड़ा पैनिक हो जाते हैं कि नोटिस आ गया वै सानू पता नहीं हिंदुस्तान च किन्नी इनकम है। पहली गल ते जिहड़ा ता पैसा हिंदुस्तान च टैक्सेबल हैगा जी उहदे ते तुहाडा टैक्स कट्टिया हुंदा एट सोर्स जी, ते जिहड़ी तुहाडी इनकम टैक्स फ्री है उत्ते हिंदुस्तान च टैक्स देण दी लोड़ नहीं है। सिर्फ एक फॉर्मैलिटी है जिहड़ी ऐड हुई है कि तुसी जिहड़ी अपनी यूके दे विच रिटर्न भरदे हो उहदे च इंडिया दी इनकम भी तुसी दिखाणी है। ठीक है, तो इंडिया की इनकम दिखाण का जिहड़ा तरीका हैगा वो है कि तुसी अपने बैंक तो सर्टिफिकेट मंगो कि भी मैनू तू ब्याज किन्ना दिता जी। इहदे च मैं एक होर गल सांझी करना चाहना इस वेले कि पहली जून तो जी एक नवा वैबसाइट गवर्नमेंट ऑफ इंडिया ने बनाता है इनकम .gov.in हुणे शुरू हो गया जी, चल पिया थोड़ा हले टेक्निकल ग्लिचिज ने लेकिन वो वैबसाइट जड़ा है नोट कर लो incometax.gov.in जी। तो तुसी जदों incometax.gov.in ते लॉगिन करोगे अपना जी तो अपना पैन नंबर परमानेंट अकाउंट नंबर जड़ा तुसी हिंदुस्तान च लिया होया वो पाओगे जी। तो तुहाडी सारी इनफॉरमेशन जड़ी हैगी है जिन्ना ब्याज तुहानू किसी भी बैंक अकाउंट च सारे साल च मिलिया तुहानू उत्थे ही मिल जाएगा। पैन अपना भर लिया पैन भर के तुहानू सारे अपने जिन्ने बैंक अकाउंट तुहाडे हैगे ने ओहदी ब्याज दी इनकम मिल जाएगी तुहानू। ए गुप्ता जी इत्थे एक मिनट क्लीयर करियो जी, एनआरई अकाउंट लई पैन दी जरूरत आ ओहदे च पैन दी जरूरत नहीं पैंदी पैन कार्ड दी? नहीं, एनआरई जिहड़ा अकाउंट है ओह पासपोर्ट ते खुलदा लेकिन बहुत सारे अकाउंटां दे विच बैंक ने केवाईसी मैयत दे तौर ते पैन अकाउंट लैणे शुरू करते ने। अच्छा, और ए चाहीदा है कि आपां अपना पैन उत्थे ऐड कराईए एनआरई अकाउंट च भी। चलो जे हले वो वैबसाइट तो नहीं मिलता तो फिर असीं जिवें नॉर्मली इकट्ठा करते अपना ब्याज इकट्ठा करांगे और इंडिया च किसी सीए नूं कहांगे कि भी अपनी मेरी रिटर्न भर दे थी। और रिटर्न भर के साडे कोल डाकूमेंटरी एविडेंस हो गया कि साडे कोल हिंदुस्तान च टोटल इनकम इन्नी है और ओहदे ते जिहड़ा टैक्स हैगा या नहीं हैगा वो ओहदी सारी इनफॉर्मेशन ओहदे चल जाएगी। और रिटर्न जिहड़ी हैगी है असीं अपने सीए नूं जिहड़ा यूके च साडी रिटर्न भरदा ओहनूं देवांगे ते ओह दोनां नूं इकट्ठियां कर देगा। ठीक है, और जिहड़ा टैक्स हिंदुस्तान च पे कीता होएगा ओहदा बेनीफिट ओहनूं उत्थे मिल जाएगा क्योंकि हिंदुस्तान और यूके दे विच डबल टैक्सेशन अवॉइडेंस एग्रीमेंट है। हाँ जी, हाँ जी। सो डबल टैक्सेशन अवॉइडेंस एग्रीमेंट के अंदर जे असीं हिंदुस्तान दे टैक्स पे करता है तो उस इनकम दे उते उन्ना टैक्स यूके दी टोटल इनकम चो लैस हो जाएगा साडा। ठीक है, ठीक है जी। हाँ जी, सो बड़ा सिंपल प्रोसीजर है जी इहदे च, लेकिन ये है कि जदों असीं इहनूं नहीं कर रहे जी तां असीं उस देश का कानून की उलंघना कर रहे हैं, वायलेट कर रहे हैं। हाँ जी, हाँ जी। जबकि थोड़े जे प्रोसीजर दे नाल आपां कंप्लायंट हो जाएंगे, हाँ, अपनी कंप्लायंस पूरी हो जाएगी। बिल्कुल जी। तो इहदे च हुण तां वैसे नोटिस ही इन्ने आ गए ने कि हर बंदा अवेयर हो गया जी, जिन्हों नहीं भी नोटिस आया वो वेट ना करे। तां हिंदुस्तान जिहड़ा फाइनेंशियल ईयर हैगा वो 1 अप्रैल तो 31 मार्च तक का चलता है। ठीक है जी, हाँ जी। ठीक है जी।
ਸੋ ਮੇਰੀ ਰਾਏ ਹੈ ਕਿ ਹਰ ਹਰ ਐਨ ਆਰ ਆਈ ਭਰਾ ਸਾਡਾ ਜਿਹਦਾ ਐਨ ਆਰ ਆਈ ਅਕਾਊਂਟ ਹੈਗਾ ਉਹਦੀ ਇਨਫੋਰਮੇਸ਼ਨ ਜ਼ਰੂਰ ਲਵੇ ਜੀ, ਗਵਰਨਮੈਂਟ ਦੀ ਵੈਬਸਾਈਟ ਤੋਂ ਲਵੇ ਜਾਂ ਸਿੱਧਾ ਲਿਖ ਕੇ ਬੈਂਕ ਨੂੰ ਲਵੇ, ਆਪਣੇ ਸਰਟੀਫਿਕੇਟ ਲਵੇ, ਉਹਦੀ ਰਿਟਰਨ ਭਰਾਵੇ ਔਰ ਉਹਨੂੰ ਆਪਣੇ UK ਦੇ CA ਨੂੰ ਦੇ ਦੇਵੇ, UK ਦੇ ਆਪਣੇ ਅਕਾਊਂਟੈਂਟ ਨੂੰ, ਤੇ ਉਹਦੇ ਚ ਉਹ ਆਪਣਾ ਐਡ ਕਰ ਦੇਗਾ ਤੇ ਆਪਾਂ ਇਹਦੀ ਕੰਪਲਾਇੰਸ ਕਰ ਲਾਂਗੇ। ਇਹਦਾ ਬਹੁਤਾ ਟੈਕਸ ਇਫੈਕਟ ਉਹਨੂੰ ਆਉਣਾ ਨਹੀਂ ਹੈ, ਕਿਉਂਕਿ ਟੈਕਸ ਸਾਰਾ ਹਿੰਦੁਸਤਾਨ ਚ ਭਰਿਆ ਹੋਇਆ, ਉਹਦਾ ਕ੍ਰੈਡਿਟ ਮਿਲ ਜਾਣਾ ਉੱਥੇ। ਠੀਕ ਹੈ ਜੀ। ਅੱਛਾ, ਤੇ ਜਿਹੜਾ ਤੁਹਾਡਾ ਸਵਾਲ ਹੈ ਐਨ ਆਰ ਆਈ, ਹਾਂ ਐਨ ਆਰ ਆਈ ਦਾ, ਹਾਂ ਜੀ, ਦੂਜਾ ਸਵਾਲ ਹੈ ਤੁਸੀਂ ਕਿ ਐਨ ਆਰ ਆਈ ਅਕਾਊਂਟ ਚ ਹੀ ਪੈਸਾ ਤੁਹਾਡਾ ਪਿਆ ਜੀ, ਤੇ ਉਸ ਪੈਸੇ ਨੂੰ ਤੁਸੀਂ ਵਾਪਸ ਇੰਗਲੈਂਡ ਲਿਆਉਣਾ ਚਾਹੁੰਦੇ ਹੋ, ਹਾਂਜੀ, ਠੀਕ ਹੈ। ਉਹਦੇ ਚ ਸਾਨੂੰ ਪਹਿਲਾਂ ਥੋੜਾ ਪਿੱਛੇ ਜਾਣਾ ਪਊਗਾ ਕਿ ਐਨ ਆਰ ਆਈ ਅਕਾਊਂਟ ਚ ਉਹ ਪੈਸਾ ਆਇਆ ਕਿੱਥੋਂ। ਠੀਕ ਹੈ, ਜੇ ਤਾਂ ਅਸੀਂ ਬਾਹਰੋਂ ਭੇਜਿਆ ਸੀ ਪੈਸਾ ਉਹੀ ਇੱਥੇ ਪਿਆ ਵਾ, ਹਾਂਜੀ, ਠੀਕ ਹੈ ਜੀ, ਫਿਰ ਤਾਂ ਕੋਈ ਟੈਕਸ ਲੱਗਣਾ ਨਹੀਂ ਹੈ, ਅਸੀਂ ਆਪਣਾ ਪੈਸਾ ਵਾਪਸ ਲਿਜਾ ਰਹੇ ਹਾਂ ਜੀ। ਦੂਜਾ ਵਾ ਕਿ ਅਸੀਂ ਐਨ ਆਰ ਆਈ ਤੋਂ ਪੈਸਾ ਬਾਹਰੋਂ ਭੇਜਿਆ ਸੀਗਾ, ਇੱਥੇ ਕੋਈ ਜ਼ਮੀਨ ਜਾਇਦਾਦ ਖਰੀਦ ਲਈ ਸੀ ਜੀ, ਫਿਰ ਉਹਨੂੰ ਵੇਚ ਲਿਆ, ਹਾਂਜੀ, ਫਿਰ ਵੇਚ ਕੇ ਪੈਸਾ ਵਾਪਸ ਉਸ ਅਕਾਊਂਟ 'ਚ ਲਿਆਂਦਾ ਜੀ, ਤਾਂ ਉਸ ਕੇਸ 'ਚ ਵੀ ਜਿਹੜਾ ਮੂਲ ਪੈਸਾ ਆਇਆ ਸੀ ਆਪਾਂ ਨੂੰ, ਜਿਹੜਾ ਪ੍ਰਿੰਸੀਪਲ ਅਮਾਊਂਟ ਆਇਆ ਸੀਗਾ, ਹਾਂਜੀ, ਉਹ ਅਸੀਂ ਵਾਪਸ ਲਿਜਾ ਸਕਦੇ ਹਾਂ। ਅੱਛਾ, ਜਿਹੜੀ ਉਹਦੇ ਤੇ ਕਮਾਈ ਹੋਈ ਹੈ ਉਹਦਾ ਟੈਕਸ ਅਸੀਂ ਹਿੰਦੁਸਤਾਨ 'ਚ ਦੇ ਕੇ ਬਾਕੀ ਪੈਸਾ ਵੀ ਲਿਜਾ ਸਕਦੇ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਇਹ ਤਾਂ ਹੋ ਗਿਆ ਜੀ ਪੈਸਿਆਂ ਦੀ ਗੱਲ, ਅਤੇ ਗੁਪਤਾ ਸਾਹਿਬ ਜੀ, ਹੁਣ ਤੁਸੀਂ ਸਾਨੂੰ ਇਹ ਦੱਸੋ ਪਿੱਛੇ ਜੇ ਜੋ ਰੌਲਾ ਪਿਆ ਵੀ ਐਨ ਆਰ ਆਈ ਜਿਹੜੇ ਆ ਉਹ ਜ਼ਮੀਨਾਂ ਆਪਣੀਆਂ ਸੇਲ ਕਰਨ 'ਤੇ ਆਰ ਬੀ ਆਈ ਤੋਂ ਉਹਨਾਂ ਨੂੰ ਪਰਮਿਸ਼ਨ ਦੀ ਲੋੜ ਆ, ਇਹ ਕੀ ਕੋਈ ਗੱਲ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ, ਇਹ ਕਿੱਦਾਂ ਜੀ ਕਿ ਵੀ ਇਹਦੀ, ਇਹ ਬੜਾ ਬੜਾ ਵੈਸੇ ਤਾਂ ਬੜਾ ਇੰਟਰਸਟਿੰਗ ਕੁਐਸਚਨ ਬਣ ਗਿਆ ਇਹ ਜੀ। ਇਹਦੇ 'ਚ ਕੀ ਹੋਇਆ ਕਿ ਪਹਿਲਾਂ ਸਾਡੇ ਹੁੰਦਾ ਸੀਗਾ ਇੱਥੇ ਕਾਨੂੰਨ ਲੱਗਦਾ ਸੀ ਸਾਡੇ ਫੈਰਾ, ਹਾਂਜੀ, ਫੋਰਨ ਐਕਸਚੇਂਜ ਰੈਗੂਲੇਸ਼ਨ ਐਕਟ, ਹਾਂਜੀ, ਬਾਅਦ 'ਚ ਉਹ ਫੈਰਾ ਫੈਮਾ 'ਚ ਬਦਲ ਗਿਆ, ਹਾਂਜੀ। ਸੁਪਰੀਮ ਕੋਰਟ ਨੇ ਇੱਕ ਜਜਮੈਂਟ ਦਿੱਤੀ ਹੈ ਜੀ ਜਿਹੜੀ ਕਿ ਫੈਰਾ ਦੇ ਟਾਈਮ ਦੀ ਸੀਗੀ। ਅੱਛਾ ਜੀ, ਔਰ ਉਸ ਜਜਮੈਂਟ 'ਚ ਉਹਨੇ ਇਹ ਕਿਹਾ ਕਿ ਜਦੋਂ ਜ਼ਮੀਨ ਖਰੀਦਣੀ ਸੀਗੀ ਉਦੋਂ ਵੀ ਪਰਮਿਸ਼ਨ ਲੈਣ ਦੀ ਲੋੜ ਸੀਗੀ ਜੀ, ਪਰ ਉਹਨੇ ਇਹ ਕਲੀਅਰ ਕਰਤਾ ਕਿ ਇਹ ਜਿਹੜੀ ਜਜਮੈਂਟ ਅਸੀਂ ਦੇ ਰਹੇ ਹਾਂ ਇਸ ਇਕੱਲੇ ਕੇਸ ਬਾਰੇ ਦੇ ਰਹੇ ਹਾਂ, ਇਹ ਸਾਰਿਆਂ ਤੇ ਲਾਗੂ ਨਹੀਂ ਹੋਏਗੀ ਜਨਰਲੀ। ਅੱਛਾ ਜੀ, ਠੀਕ ਹੈ, ਕਿਉਂਕਿ ਫੈਰਾ ਹੁਣ ਖਤਮ ਹੋ ਚੁੱਕਾ ਜੀ, ਉਹ ਅਪੀਲ ਜਿਹੜਾ ਕੇਸ ਸੀਗਾ ਸੁਪਰੀਮ ਕੋਰਟ ਕੋਲ ਪੈਂਡਿੰਗ ਪਿਆ ਸੀ ਤੇ ਜਜਮੈਂਟ ਤਾਂ ਉਹਦੀ ਦੇਣੀ ਸੀ ਉਹਨੇ ਜੀ, ਤਾਂ ਉਹਨਾਂ ਨੇ ਉਸ ਕੰਟੈਸਟ 'ਚ ਜਜਮੈਂਟ ਦਿੱਤੀ ਹੈ। ਪ੍ਰੈਕਟੀਕਲੀ ਹਲੇ ਫੈਮਾ ਦੇ ਅੰਡਰ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ, ਇਹਦੇ ਤੇ ਘਬਰਾਉਣ ਦੀ ਲੋੜ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਹੋਰ ਕੋਈ ਤੁਸੀਂ ਜਿਹੜਾ ਮੈਸੇਜ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਆਪਣੇ ਵੱਲੋਂ ਦੱਸ ਦਿਓ ਜੀ, ਹੈ ਤਾਂ 2-4 ਮਿੰਟ ਵਿੱਚ। ਹਾਂਜੀ ਲੱਕਾ ਸਿੰਘ ਜੀ, ਮੈਂ ਦੇਖਦਾ ਕਿ ਸਾਡੇ ਜਿਹੜੇ ਐਨ ਆਰ ਆਈ ਭਰਾ ਨੇ ਜੀ, ਇਹ 2-3 ਚੀਜ਼ਾਂ 'ਚ ਕਾਫੀ ਜਿਹਨਾਂ ਦਾ ਇਹਨਾਂ ਦਾ ਜ਼ਿਆਦਾ ਰਾਬਤਾ ਪੈਂਦਾ, ਜ਼ਿਆਦਾ ਇਹਨਾਂ ਨੂੰ ਲੋੜ ਪੈਂਦੀ ਹੈ ਜੀ। ਇੱਕ ਤਾਂ ਪਹਿਲਾਂ ਮੈਂ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਵੀ ਇੱਕ ਕਾਫੀ ਗਲਤ ਫਹਿਮੀ ਰਹੀ ਹੈ ਪਹਿਲਾਂ, ਮਤਲਬ ਕਿ ਐਨ ਆਰ ਆਈ ਬੰਦੇ ਆਧਾਰ ਕਾਰਡ ਬਣਵਾਉਂਦੇ ਸੀਗੇ, ਹਾਂਜੀ ਹਾਂਜੀ, ਠੀਕ ਹੈ ਜੀ, ਉਹ ਆਧਾਰ ਕਾਰਡ ਹਿੰਦੁਸਤਾਨ ਆ ਕੇ ਬਣ ਜਾਂਦਾ ਸੀਗਾ, ਬੜੇ ਆਰਾਮ ਨਾਲ ਬਣ ਜਾਂਦਾ ਸੀ, ਜਦ ਕਿ ਉਦੋਂ ਕਾਨੂੰਨ ਸਾਨੂੰ ਇਹ ਕਹਿੰਦਾ ਸੀਗਾ ਕਿ ਜਿਹੜਾ ਬੰਦਾ 182 ਦਿਨ ਹਿੰਦੁਸਤਾਨ ਨਹੀਂ ਰਿਹਾ ਉਸ ਸਾਲ 'ਚ ਉਹਦਾ ਆਧਾਰ ਕਾਰਡ ਨਹੀਂ ਬਣ ਸਕਦਾ ਜੀ। ਪਰ ਖੁਸ਼ੀ ਦੀ ਗੱਲ ਇਹ ਹੈ ਕਿ 2019 ਜੁਲਾਈ 'ਚ ਸਰਕਾਰ ਨੇ ਕਾਨੂੰਨ ਬਦਲਤਾ ਜੀ, ਹੁਣ ਅਸੀਂ ਕੋਈ ਵੀ ਐਨ ਆਰ ਆਈ ਬੰਦਾ ਹਿੰਦੁਸਤਾਨ ਪਹੁੰਚਦੇ ਸਾਰ ਆਪਣਾ ਆਧਾਰ ਕਾਰਡ ਬਣਾ ਸਕਦਾ, ਤੇ ਜਿਹੜਾ ਹੁਣ ਆਧਾਰ ਕਾਰਡ ਬਣਿਆ ਉਹ ਲੀਗਲ ਹੈ, ਪਰ ਕੋਈ ਨੈਸ਼ਨੈਲਿਟੀ ਹੋਵੇ ਉਹਨੂੰ ਨਹੀਂ, ਉਹਦੇ 'ਚ ਸ਼ਰਤ ਇਹ ਹੈ ਕਿ ਪਾਸਪੋਰਟ ਇੰਡੀਅਨ ਚਾਹੀਦਾ। ਹਾਂ, ਇੰਡੀਅਨ ਪਾਸਪੋਰਟ। ਅੱਛਾ, ਜੇ ਰੈਜ਼ੀਡੈਂਟ ਇੰਡੀਅਨ ਹੋਏਗਾ, ਪਾਸਪੋਰਟ ਇੰਡੀਅਨ ਹੋਵੇ ਤਾਂ ਉਹਦਾ ਆਧਾਰ ਕਾਰਡ ਬਣ ਜਾਏਗਾ। ਅੱਛਾ ਜੀ, ਠੀਕ ਹੈ, ਪਹਿਲਾਂ ਇਹ ਵੀ ਅਲਾਊਡ ਨਹੀਂ ਸੀਗਾ, ਪਹਿਲਾਂ ਤੁਹਾਨੂੰ 182 ਦਿਨ ਹਿੰਦੁਸਤਾਨ 'ਚ ਰਹਿਣਾ ਪੈਂਦਾ ਸੀ ਉਸ ਸਾਲ 'ਚ, ਉਸ ਤੋਂ ਫਿਰ ਤੁਸੀਂ ਕਾਰਡ ਬਣਾ ਸਕਦੇ ਸੀ, ਪਰ ਸਾਡੇ ਲੋਕ ਇੱਥੇ ਤਾਂ ਵੀ ਬਣਵਾ ਦਿੰਦੇ ਸੀਗੇ, ਯਾਨੀ ਕਿ ਇੱਕ ਇਲੀਗਲ ਐਕਟੀਵਿਟੀ ਅਸੀਂ ਅਨਨੋਇੰਗਲੀ
ਕਰ ਦਿੰਦੇ ਸੀਗੇ ਸਾਡੇ ਐਨ ਆਰ ਆਈ ਭਰਾ, ਤਾਂ ਉਹ ਹੁਣ ਜਿਹੜੇ ਜਿਹਨਾਂ ਕੋਲ ਇੰਡੀਅਨ ਪਾਸਪੋਰਟ ਹੈਗਾ ਉਹ ਬਣਾ ਸਕਦੇ, ਇੰਡੀਆ ਪਹੁੰਚ ਕੇ ਹੀ ਆਪਣਾ ਆਧਾਰ ਕਾਰਡ ਲੈ ਸਕਦੇ ਨੇ, 182 ਦਿਨਾਂ ਦੀ ਲੋੜ ਨਹੀਂ ਹੈਗੀ। ਤੇ ਓ ਸੀ ਆਈ ਬਾਰੇ ਨਹੀਂ ਇਹ ਗੱਲ ਚੱਲਦੀ ਜੀ, ਓ ਸੀ ਆਈ ਜਿਹਨਾਂ ਕੋਲ, ਕਿਉਂਕਿ ਉਹ ਓਰਿਜਨ ਇੰਡੀਅਨ ਆ, ਆਧਾਰ ਕਾਰਡ ਤਾਂ ਓ ਸੀ ਆਈ ਜੇ ਉਹਦੇ ਕੋਲ ਪਾਸਪੋਰਟ ਨੈਸ਼ਨਲ ਦੂਜਾ ਦਾ ਨਹੀਂ ਬਣੇਗਾ। ਜਿਹੜੇ ਨਾ ਕੋਈ ਫੋਰਨ ਨੈਸ਼ਨਲ ਆ, ਬ੍ਰਿਟਿਸ਼ ਪਾਸਪੋਰਟ ਆ ਜਾਂ ਕੋਈ ਹੋਰ ਹੈਗੇ ਆ, ਜਿਨ੍ਹਾਂ ਨੇ ਪਹਿਲਾਂ ਆਧਾਰ ਕਾਰਡ ਬਣਾ ਲਏ ਆ, ਉਹਨਾਂ ਕੋਲ ਪਏ ਆ ਆਧਾਰ ਕਾਰਡ, ਮਤਲਬ ਉਹਨਾਂ ਦੇ ਮਤਲਬ ਉਹ ਹੁਣ ਉਹਦੇ ਬਾਰੇ ਕੀ ਕਰਨ, ਉਹ ਆਧਾਰ ਕਾਰਡ ਸਰੈਂਡਰ ਕਰ ਸਕਦੇ ਆ ਜਾਂ ਉਹਨੂੰ ਕੈਂਸਲ ਕਰਾ ਸਕਦੇ ਆ ਜਾਂ ਕੁਛ ਹੋਰ? ਦੇਖੋ ਜੀ, ਕੈਂਸਲ ਕਰਾਉਣਾ ਚਾਹੀਦਾ, ਕਿਉਂਕਿ ਜਿਹੜਾ ਫੋਰਨ ਨੈਸ਼ਨਲ ਹੈ ਜਾਂ ਫੋਰਨ ਪਾਸਪੋਰਟ ਹੋਲਡਰ ਹੈ, ਉਹਨੂੰ ਅੱਜ ਵੀ 182 ਦਿਨ ਰਹੇ ਬਿਨਾਂ ਆਧਾਰ ਕਾਰਡ ਲੈਣਾ ਅਲਾਊਡ ਨਹੀਂ ਹੈ ਜੀ। ਹਾਂਜੀ, ਤਾਂ ਉਹ UAID ਦੇ ਸਾਈਟ ਤੇ ਜਾ ਕੇ ਆਪਣੀ ਪ੍ਰੋਬਲਮ ਗ੍ਰੀਵੈਂਸ ਦੇ ਸਕਦੇ ਕਿ ਮੇਰੇ ਕੋਲ ਇਹ ਬਣ ਗਿਆ ਗਲਤੀ ਨਾਲ, ਡੈਕਲੇਰੇਸ਼ਨ ਪੜੇ ਏਜੰਟ ਉਜੰਟ ਜਿਹੜੇ ਸਾਈਨ ਕਰਾ ਦਿੰਦੇ ਨੇ, ਉਹ ਡੈਕਲੇਰੇਸ਼ਨ ਇਹੀ ਸੀ ਕਿ ਮੈਂ 182 ਦਿਨਾਂ ਤੋਂ ਜ਼ਿਆਦਾ ਹਿੰਦੁਸਤਾਨ ਰਹਿ ਰਿਹਾ। ਦੁਕਾਨਾਂ ਸੀਗੀਆਂ, ਮਤਲਬ ਉਹ ਸਾਰੀ ਡੈਕਲੇਰੇਸ਼ਨ ਪੜ੍ਹ ਕੇ ਨਹੀਂ ਦੱਸਦੇ ਸੀ, ਉਹ ਬਸ ਫਟਾਫਟ ਕਹਿੰਦੇ ਸਾਈਨ ਕਰੋ। ਜਿਹੜੀ ਦੂਜਾ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਆਦਾਤਰ ਸਾਡੇ ਜਿਹੜੇ NRI ਬੰਦੇ ਹੈਗੇ ਭਰਾ ਹੈ, ਇਹਨਾਂ ਦਾ ਜਿਹੜਾ ਵਾਹ ਪੈਂਦਾ ਉਹ ਜ਼ਮੀਨ ਨਾਲ ਪੈਂਦਾ, ਜਾਂ ਖਰੀਦਣੀ ਹੈ ਜਾਂ ਵੇਚਣੀ ਹੈ, ਬਿਲਕੁਲ ਜੀ, ਠੀਕ ਹੈ ਨਾ। ਔਰ ਅੱਜ ਕੱਲ ਦਾ ਟ੍ਰੈਂਡ ਜ਼ਿਆਦਾ ਵੇਚਣ ਦਾ ਬਣਿਆ ਹੋਇਆ, ਸਾਡੇ ਕੋਲ ਜੇ 100 ਬੰਦਾ ਕੁਐਰੀ ਕਰਦਾ ਤਾਂ 99 ਬੰਦੇ ਵੇਚਣ ਬਾਰੇ ਕੁਐਰੀ ਕਰਦੇ, ਖਰੀਦਣ ਬਾਰੇ ਕੋਈ ਕੁਐਰੀ ਨਹੀਂ ਕਰ ਰਿਹਾ, ਠੀਕ ਹੈ ਜੀ। ਉਹ ਉਹਨਾਂ ਨੂੰ ਕੁਛ ਮੁਸ਼ਕਲਾਂ ਬੜੀਆਂ ਆਉਂਦੀਆਂ ਜਿਹੜੀਆਂ ਕਿ ਆਸਾਨੀ ਨਾਲ ਹੱਲ ਹੋ ਸਕਦੀਆਂ, ਮੈਂ ਉਹ ਸਾਰਿਆਂ ਦੀ ਨੋਟਿਸ ਲਿਆਉਣਾ ਚਾਹੁੰਦਾ। ਸਭ ਤੋਂ ਪਹਿਲੀ ਜਿਹੜੀ ਮੁਸ਼ਕਲ ਆਉਂਦੀ ਹੈ ਉਹਨਾਂ ਨੂੰ, ਉਹ ਹੈਗੀ ਹੈ ਕਿ ਜਦੋਂ ਉਹ ਸੌਦਾ ਕਰ ਲੈਂਦੇ ਨੇ ਤਾਂ ਸੌਦਾ ਕਰਨ ਵੇਲੇ ਕੁਛ ਬਿਆਨਾ ਦਿੰਦੇ ਨੇ, ਤੇ ਬਿਆਨੇ ਦੇ ਉੱਤੇ ਹੀ ਟੈਕਸ ਐਟ ਸੋਰਸ ਲੱਗ ਜਾਂਦਾ। ਅੱਛਾ ਜੀ, 20.8% ਟੈਕਸ ਐਟ ਸੋਰਸ ਜਿਹੜੀ ਜ਼ਮੀਨ ਵੇਚਦੇ ਆ, ਹਾਂਜੀ, ਉਹ ਸਾਡਾ ਪੈਸਾ ਜਿਹੜਾ ਸਾਨੂੰ ਦੇਣਾ ਵਾ, ਜਿਹੜੀ ਜ਼ਮੀਨ ਅਸੀਂ ਵੇਚੀ ਉਹਦੇ ਬਦਲੇ ਜਿਹੜੇ ਸਾਨੂੰ ਪੈਸੇ ਮਿਲਣੇ ਆ, ਉਹਦਾ ਲਗਭਗ 21% ਕੱਟ ਕੇ ਸਾਨੂੰ ਮਿਲਦਾ। ਠੀਕ ਹੈ, ਟੋਟਲ ਅਮਾਊਂਟ ਚ 21% ਕੱਟ ਕੇ ਐਂਡ ਤੱਕ ਜਿਹੜਾ ਸਾਡਾ ਬਾਇਰ ਹੈਗਾ ਉਹਨੇ ਸਾਨੂੰ 21% ਕੱਟ ਕੇ ਪੈਸੇ ਦੇ। ਪਰ ਜਿਹੜੀ ਐਗਰੀਕਲਚਰ ਤੇ, ਜੇ ਐਗਰੀਕਲਚਰ ਤੇ ਨਹੀਂ ਲੱਗਦਾ ਜਿੱਥੇ ਟੈਕਸ ਜੀ, ਉਹ ਵੀ ਏਦਾਂ ਕਰਦੇ ਆ ਜੀ? ਨਹੀਂ ਜੀ, ਇਹ ਉਹਦੇ ਤੇ ਵੀ ਕੱਟਣਾ। ਅੱਛਾ, ਐਗਰੀਕਲਚਰ ਤੇ ਵੀ ਕੱਟਣਾ ਹੈ, ਕੋਈ ਜ਼ਮੀਨ ਵੀ ਵੇਚੀ ਉੱਤੇ ਕੱਟਣਾ ਹੈ। ਠੀਕ ਹੈ ਜੀ, ਤਾਂ ਉਹ ਕੀ ਹੁੰਦਾ ਵੈ ਕਿ ਵੀ ਉਹ ਇਸ ਚੱਕਰ ਤੋਂ ਬਚਣ ਲਈ ਸਾਡੇ ਕਈ ਲੋਕ ਆਪਣਾ ਗਲਤ ਪਤਾ ਦੇ ਕੇ ਲੋਕਲ ਸ਼ੋ ਕਰਕੇ ਆਪਣੀ ਜ਼ਮੀਨ ਵੇਚ ਲੈਂਦੇ ਨੇ। ਹਾਂਜੀ, ਔਰ ਜਿਹੜਾ ਪੈਸਾ ਹੈਗਾ ਉਹ NRO ਅਕਾਊਂਟ ਚ ਨਹੀਂ ਜਾਂਦਾ, ਸੇਵਿੰਗ ਅਕਾਊਂਟ ਚ ਪਾ ਦਿੰਦੇ ਨੇ। ਹਾਂਜੀ ਹਾਂਜੀ, ਫਿਰ ਸੇਵਿੰਗ ਚੋਂ ਵਾਪਸ ਲਿਆ ਨਹੀਂ ਸਕਦੇ। ਸੇਵਿੰਗ ਅਕਾਊਂਟ ਖੋਲਣਾ ਵੀ ਜਿਹੜਾ ਨਾ ਉਹ ਵੀ ਗੈਰ ਕਾਨੂੰਨੀ। ਬਿਲਕੁਲ ਜੀ, NRE ਦਾ ਸੇਵਿੰਗ ਅਕਾਊਂਟ ਨਹੀਂ ਖੋਲ ਸਕਦਾ, NRO ਤੇ NRE ਅਕਾਊਂਟ ਖੋਲਣੇ। ਇਹ ਵੀ ਇੱਕ ਗਲਤੀ ਸਾਡੇ ਭਰਾ ਬਹੁਤ ਕਾਮਨਲੀ ਕਰਦੇ ਨੇ ਜੀ, ਤਾਂ ਮੈਂ ਉਹਨੇ ਇਹਦਾ ਹੱਲ ਦੱਸ ਦਵਾਂ ਕੀ ਹੈ। ਹਾਂਜੀ, ਇਹ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ ਟੈਕਸ ਦਾ 21% ਰੇਟ ਹੈ ਨਾ ਜੀ, ਇਹਦੀ ਇੱਕ ਸੁਵਿਧਾ, ਇਹਦੀ ਇੱਕ ਸਹੂਲਤ ਦਿੱਤੀ ਹੈ ਇਨਕਮ ਟੈਕਸ ਐਕਟ ਦੇ ਵਿੱਚ ਹੀ, ਕਿ ਅਸੀਂ ਇਨਕਮ ਟੈਕਸ ਅਫਸਰ ਨੂੰ ਐਪਲੀਕੇਸ਼ਨ ਦੇ ਕੇ ਇਹ ਦੱਸ ਸਕਦੇ ਹਾਂ, ਜਿਵੇਂ ਤੁਸੀਂ ਗੱਲ ਬੜੀ ਸੋਹਣੀ ਕੀਤੀ ਕਿ ਐਗਰੀਕਲਚਰ ਲੈਂਡ ਤੇ ਤਾਂ ਟੈਕਸ ਹੀ ਨਹੀਂ ਲੱਗਣਾ, ਹਾਂਜੀ, ਤਾਂ ਅਸੀਂ ਉਹਨੂੰ ਦੱਸ ਸਕਦੇ ਹਾਂ ਕਿ ਬਈ ਮੈਨੂੰ ਤਾਂ ਇਸ ਇਨਕਮ ਤੇ ਟੈਕਸ ਨਹੀਂ ਲੱਗਣਾ, ਮੇਰਾ ਟੈਕਸ ਕੱਟਿਆ ਨਾ ਜਾਵੇ। ਹਾਂਜੀ,
कि मेरा जब टैक्स बनता ही नहीं है इतने हाँ। तब मैं पहला जमा करावा तुहाडे कोल फिर तुहाडे कोल मैं रिटर्न भरा दो साल वापस लवा जी तो मेरा तुसी टैक्स शुरू तो ही ना कटो हाँ। ठीक है जेड़ा बंदा अपने कागज सही भर के अपने इंटरनेशनल टैक्सेशन डिपार्टमेंट बनया पंजाबियों चंडीगढ़ लगता है जी तो उथे दे जेड़े अफसर हैगे आ उहनां नूं जदों असीं अप्लाई कर दिंदे आ तो वह सानूं परमिशन दे दिंदे ने अच्छा जी ठीक कि भी टैक्स ना कटो इन्हां दा हाँ जी तो साडा जेड़ा बायर हैगा उहनूं असीं सर्टिफिकेट दिखाने कि देखो मैनूं परमिशन मिली हुई है कि मेरा टैक्स नहीं कटना क्योंकि ऑनलाइन काम है फार्म होंदे ने उन्हां दा सर्टिफिकेट नाल लगदा वै टैक्स नहीं बनता और उस तो बाद वो सर्टिफिकेट के बेस के उत्ते वो आईटीओ जड़े हैगे ने परमिशन दे दंदे ने ठीक है कुछ नहीं औखा जी हुण तां देखो करोना ने सानू जो बहुत नुकसान पहुंचाया तो फायदा बड़ा वड्डा कीता सानू सारे नू समझ आ गई कि असीं बिना निकलिया भी काम किवें कर सकते हैं अच्छा इत्थे हाँ जी गुप्ता जी एक नाल ही गल दस्सिओ हुण जिहड़ी इत्थे एक लास्ट आह क्वेश्चन पुछणा तुहानूं बई ये तो चलो जिहड़ा टैक्स नहीं जदा 21% तुसी कहने कट के जे हुण कोई कोठी वेचदा कोठी दे उहदे ते टैक्स लगना ही है की वो जिन्नी अमाउंट दी वेचूगा उन्ना ही 21% उहदे चों कटिया जाऊगा उहदा की हल हैगा कोठी खरीदी हुई आ पहलों खरीदी आ किसी ने हाँ मैं हाँ ठीक है समझ गया मैं तुहाडा सवाल हाँ जी इहदे ते जो कानून है उह तां कहिंदा है वी सारी अमाउंट जिन्नी रकम देनी है उत्ते 21% टैक्स कटो ठीक है जी पर ਨਾਲ ਹੀ ਇਹ ਹੈ ਕਿ ਵੀ ਟੈਕਸ ਤਾਂ ਪ੍ਰੋਫਿਟ ਤੇ ਲੱਗਣਾ ਸੋ ਖਰੀਦਣ ਲੱਗੇ ਸੀ ਕੁਛ ਕੀਮਤ ਵੀ ਚੁਕਾਈ ਸੀਗੀ ਹਾਂ ਹਾਂ ਜੀ ਕੀਮਤ ਤੋਂ ਬਾਅਦ ਉਹਨੂੰ ਬਣਾਉਣ ਤੇ ਕੁਛ ਪੈਸੇ ਲਾਏ ਜੀ ਸੋ ਜੋ ਸਾਡੀ ਕੀਮਤ ਸੀਗੀ ਜਿੰਨੇ ਵੀ ਅਸੀਂ ਵੇਚੀ ਉਹਦਾ ਡਿਫਰੈਂਸ ਸਾਡਾ ਪ੍ਰੋਫਿਟ ਹੈ ਹਾਂ ਜੀ ਤੇ ਟੈਕਸ ਬਣਦਾ ਉਹਦਾ 21% ਠੀਕ ਹੈ ਇੱਥੇ ਫਿਰ ਸਾਨੂੰ ਆਈਟੀਓ ਨੂੰ ਚਿੱਠੀ ਲਿਖਣੀ ਪੈਂਦੀ ਹੈ ਕਿ ਮੇਰੇ ਸਾਰੇ ਪੈਸੇ ਤੇ ਟੈਕਸ ਨਾ ਕੱਟਿਆ ਜਾਵੇ ਮੇਰਾ ਪ੍ਰੋਫਿਟ ਇੰਨਾ ਬਣਦਾ ਵੈ ਮੇਰੇ ਪ੍ਰੋਫਿਟ ਤੇ ਟੈਕਸ ਕੱਟਿਆ ਜਾਵੇ ਸਿਰਫ ਠੀਕ ਜੀ ਹਾਂ ਜੀ ਉਹਦੀ ਵੀ ਪਰਮਿਸ਼ਨ ਮਿਲ ਜਾਂਦੀ ਹੈ ਉਹਨਾਂ ਹੀ ਟੈਕਸ ਕੱਟਿਆ ਜਾਂਦਾ ਜਿੰਨਾ ਸਾਡਾ ਲੱਗਦਾ ਜਿੰਨਾ ਬਣਦਾ ਜਿੰਨਾ ਬਣਦਾ ਮੈਂ ਸਲਾਹ ਦਊਂਗਾ ਜੀ ਜਿੰਨਾ ਬਣਦਾ ਔਰ ਹਰ ਇੱਕ ਐਨਆਰਆਈ ਭਰਾ ਨੂੰ ਇਹ ਕਰਨਾ ਹੀ ਚਾਹੀਦਾ ਵੈ ਨਹੀਂ ਤਾਂ ਉਹਨਾਂ ਦਾ ਪੈਸਾ ਖਾਮ ਖਾ ਦੋ ਦੋ ਸਾਲ ਡਿਪਾਰਟਮੈਂਟ ਕੋਲ ਜਮਾ ਰਹਿੰਦਾ ਔਰ ਫਿਰ ਵੀ ਉਹ ਪੈਸੇ ਨੂੰ ਵਾਪਸ ਲੈਣ ਲਈ ਉਹਨਾਂ ਨੂੰ ਦੁਬਾਰਾ ਰਿਟਰਨ ਭਰਨੀ ਪੈਂਦੀ ਹਾਂ ਠੀਕ ਹੈ ਇਸੇ ਲੜੀ ਚ ਇੱਕ ਗੱਲ ਹੋਰ ਦੱਸਦਾ ਮੈਂ ਲੱਖਣ ਸਿੰਘ ਜੀ ਕਿ ਇਸ ਤੋਂ ਬਾਅਦ ਜਦੋਂ ਤੁਸੀਂ ਟੈਕਸ ਘੱਟ ਘਟਾ ਕੇ ਆਪਣਾ ਪੈਸਾ ਨਾਲੇ ਇੱਕ ਤਾਂ ਐਨਆਰਓ ਅਕਾਊਂਟ ਚ ਪਵਾ ਲਿਆ ਜਾਂ ਐਨਆਰਈ ਅਕਾਊਂਟ ਚ ਪਵਾ ਲਿਆ ਐਨਆਰਓ ਚ ਪਵਾ ਉਸ ਤੋਂ ਬਾਅਦ ਹੁਣ ਅੱਜ ਕੱਲ੍ਹ ਸਿਸਟਮ ਬਹੁਤ ਬਹੁਤ ਸੌਖਾ ਹੈ ਜੀ ਤੇ ਜਦੋਂ ਤੁਹਾਡਾ ਟੈਕਸ ਪੂਰਾ ਕੱਟਿਆ ਗਿਆ ਤੁਸੀਂ ਬੈਂਕ ਦੇ ਰਾਹੀਂ ਸਾਰਾ ਪੈਸਾ ਆਪਣਾ ਆਪਣੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਮੰਗਾ ਸਕਦੇ ਹੋ ਆਪਣੇ ਖਾਤੇ ਚ ਠੀਕ ਹੈ ਜੀ ਉਹਦੇ ਲਈ ਸੀਏ ਕੋਲੋਂ ਫਾਰਮ 15 CA 15 CB ਫਾਰਮ ਦੇਣਾ ਪੈਂਦਾ ਜੀ ਉਹ ਕੋਈ ਵੀ ਚਾਰਟਰਡ ਅਕਾਊਂਟੈਂਟ ਆਥੋਰਾਈਜ਼ ਦਾ ਇਸ਼ੂ ਕਰਨ ਲਈ ਜੇ ਤੁਸੀਂ ਉਹਨੂੰ ਅਪਰੋਚ ਕਰਦੇ ਕਿ ਮੈਨੂੰ ਪੈਸੇ ਵਾਪਸ ਭੇਜਨੇ ਆ ਉਹਨੇ ਤੁਹਾਡੀ ਲਾਇਬਿਲਟੀ ਚੈੱਕ ਕਰਨੀ ਹੈ ਕਹਿਣ ਦਾ ਮਤਲਬ ਹੈ ਕਿ ਜ਼ਮੀਨ ਵੇਚਣ ਦੇ ਜਿਹੜੀਆਂ ਤਿੰਨ ਮਸਲੇ ਨੇ ਕਿ ਇੱਕ ਟੈਕਸ ਜ਼ਿਆਦਾ ਕੱਟਿਆ ਜਾਂਦਾ ਹਾਂਜੀ ਦੂਜਾ ਅਸੀਂ ਖਾਮ ਖਾ ਲੁਕੋ ਕੇ ਆਪਣੀ ਆਇਡੈਂਟੀ ਜ਼ਮੀਨ ਵੇਚਦੇ ਹਾਂ ਜੀ ਆਧਾਰ ਤੇ ਵੇਚ ਲੈਂਦੇ ਹਾਂ ਫਿਰ ਪੈਸਾ ਉੱਥੇ ਲਿਆ ਸਾਰੇ ਮਸਲੇ ਇੱਕੋ ਲਾਈਨ ਚ ਹੱਲ ਹੋ ਜਾਂਦੇ ਨੇ ਕਿ ਅਸੀਂ ਜੇ ਲੋਅਰ ਡਿਡਕਸ਼ਨ ਆਫ ਟੈਕਸ ਸਰਟੀਫਿਕੇਟ ਲੈ ਲਈਏ ਅਸੀਂ ਆਪਣੇ ਐਨਆਰਈ ਅਕਾਊਂਟ ਜਾਂ ਐਨਆਰਓ ਚ ਪੈਸੇ ਜਮ੍ਹਾਂ ਕਰਾਈਏ ਔਰ 15 CA 15 CB ਦੇ ਕੇ ਜੋ ਟੈਕਸ ਬਣਦਾ ਉਹਨੂੰ ਘਟਾ ਕੇ ਸਾਰਾ ਪੈਸਾ ਉੱਥੇ ਲਿਆਈਏ ਉੱਥੇ ਫਿਰ ਉਸ ਪੈਸੇ ਤੇ ਕੋਈ ਟੈਕਸ ਨਹੀਂ ਲੱਗਦਾ ਓਕੇ ਬਹੁਤ ਬਹੁਤ ਤੁਹਾਡਾ ਗੁਪਤਾ ਜੀ ਧੰਨਵਾਦ ਸਮਾਂ ਯਾਦ ਨਹੀਂ ਦਿੰਦਾ ਅਸੀਂ ਹੁਣ ਗਾਂ ਜਾ ਨਹੀਂ ਸਕਾਂਗੇ ਪਰ ਫਿਰ ਕਿਸੇ ਦਿਨ ਤੁਹਾਡੇ ਨਾਲ ਮੈਂ ਰਾਬਤਾ ਕਾਇਮ ਕਰੂੰਗਾ ਜੀ ਬਹੁਤ ਤੁਹਾਡਾ ਧੰਨਵਾਦ ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰੇ ਦਰਸ਼ਕਾਂ ਦਾ ਕਿਸੇ ਟਾਈਮ ਤੇ ਵੀ ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰੋ ਓਕੇ ਓਕੇ ਜੀ ਫਿਰ ਹਾਂ ਓਕੇ ਵਟਸਐਪ ਕਰਨਾ ਫੋਨ ਕਰਨਾ ਚੰਗਾ ਜੀ ਓਕੇ ਜੀ ਸਤਿ ਸ੍ਰੀ ਅਕਾਲ ਜੀ ਲਓ ਜੀ ਇਹ ਸਨ ਦਰਸ਼ਕਾਂ ਨੂੰ ਬਈ ਸੋਹਣੀ ਲਿਆ ਜਿਹੜਾ ਕਿ ਬੜਾ ਐਕਸਪੀਰੀਅੰਸ ਹੈ ਉਹਨਾਂ ਦੇ ਕੋਲ ਹੈ ਜੀ ਜਿਹੜੀਆਂ ਉਹਨਾਂ ਨੇ ਗੱਲਾਂ ਦੱਸੀਆਂ ਨਾਈਸਲੀ ਐਕਸਪਲੇਨ ਕੀਤੀ ਹਾਂ ਜੀ ਸਾਡੇ ਇਹ ਮਤਲਬ ਐਨਆਰਆਈ ਭਰਾਵਾਂ ਲਈ ਉਹਨਾਂ ਨੇ ਵੈਬਸਾਈਟ ਵੀ ਹਾਂ ਆਪਾਂ ਦੱਸਦੀ ਹੈ ਦਰਸ਼ਕਾਂ ਨੂੰ ਸਕਰੀਨ ਤੇ ਡਿਸਪਲੇ ਕੀਤੀ ਸੀ ਇੱਕ ਕਾਲ ਲੈ ਲਈਏ ਜੀ ਹੈਲੋ ਹੈਲੋ ਹਾਂ
सरदार लखा सिंह जी, बलिहार सिंह रंधावा जी, रंधावा साहब वाहेगुरु जी का खालसा वाहेगुरु जी फतेह। की हाल रंधावा साहब? ਤੁਹਾਨੂੰ ਤੇ ਤੁਹਾਡੇ ਸਹਿਯੋਗੀਆਂ ਨੂੰ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿੰਘ ਜੀ, ਤੁਸੀਂ ਨਾ ਜੀ ਆਮ ਲੋਕਾਂ ਨੂੰ, ਮੈਂ ਆਮ ਲੋਕਾਂ ਦੀ ਗੱਲ ਕਰਦਾ ਕਿਉਂਕਿ ਖਾਸ ਲੋਕ ਆ ਜਿਹੜੇ ਉਹਨਾਂ ਦੀ ਤਾਂ ਪਹੁੰਚ ਹੁੰਦੀ ਆ, ਆਮ ਲੋਕਾਂ ਨੂੰ ਮਾਨਸਿਕ ਤਣਾਅ ਤੋਂ ਮੁਕਤ ਕਰਨਾ ਤੇ ਆਮ ਲੋਕਾਂ ਨੂੰ ਲੁੱਟ ਖਸੁੱਟ ਤੋਂ ਬਚਾਉਣਾ ਇਹ ਪਰਪਕਾਰੀ ਕਾਰਜ ਆ। ਇਹ ਕਾਰਜ ਤੁਸੀਂ ਕਰ ਰਹੇ ਹੋ, ਮੈਂ ਤੁਹਾਨੂੰ ਸ਼ਾਬਾਸ਼ ਵੀ ਦਿੰਦਾ ਤੇ ਤੁਹਾਨੂੰ ਥੈਂਕ ਯੂ ਜੀ ਮੁਬਾਰਕ ਵੀ ਦਿੰਦਾ। ਥੈਂਕ ਯੂ ਜੀ। ਦੂਸਰੀ ਗੱਲ, ਇਹ ਕਾਰਜ ਲਈ ਤੁਹਾਨੂੰ ਪਤਾ ਹੋਣਾ ਸਰਦਾਰ ਲੱਖਾ ਸਿੰਘ ਜੀ ਐਨ ਆਰ ਆਈ ਸਭਾ ਬਣੀ ਸੀ। ਹਾਂਜੀ ਹਾਂਜੀ ਹਾਂਜੀ, ਯਾਦ ਹੈ ਤੁਹਾਨੂੰ, ਮੈਂ ਤੁਹਾਡੀ ਉਸ ਪਹਿਲੀ ਜਦੋਂ ਸ਼ੁਰੂ ਹੋਈ ਹੈ ਤੇ ਮੈਂ ਸਪੀਕਰ ਸੀ ਉੱਥੇ। ਹਾਂਜੀ ਹਾਂਜੀ, ਤੁਸੀਂ ਸਟੇਜ ਤਕੱਤਰ ਸੀਗੇ। ਹਾਂਜੀ, ਉਹ ਮੈਨੂੰ ਅੱਜ ਐ ਲੱਗਦਾ ਆ ਵੀ ਜਿਵੇਂ ਨਾ ਉਦੋਂ ਮੈਂ ਗੱਲ ਆਖੀ ਸੀ ਵੀ ਸਮਾਂ ਆਊ ਤਾਂ ਮੈਂ ਬੋਲੂੰਗਾ, ਹੁਣ ਮੈਂ ਕਹਿੰਦਾ ਤੁਸੀਂ ਉਹ ਉਮੀਦਾਂ ਜਿਹੜੀਆਂ ਮੁੜ ਕੇ ਬਣਾਈਆਂ ਆ ਤੇ ਤੁਹਾਨੂੰ ਮੈਂ ਬਸ ਇੰਨਾ ਕਹਿਣਾ ਚਾਹੁੰਦਾ ਵੀ ਵੱਧ ਗੱਲਾਂ ਕਿਉਂਕਿ ਆਪਾਂ ਬਥੇਰੀਆਂ ਆਫ ਦੇਅਰ ਕਰ ਲਈ ਦੀਆਂ ਸਰ ਲੱਖਾ ਸਿੰਘ ਜੀ, ਇੱਥੇ ਮੈਂ ਜਿਹੜੇ ਲੋਕ ਧਰੀ ਬੈਠੇ ਆ ਇਸ ਵੇਲੇ ਕਰੋਨਾ ਕਰਕੇ ਬਹੁਤੀਆਂ ਉਹਨਾਂ ਦੀਆਂ ਜਾਨ ਆਉਣ ਨਹੀਂ ਕਿਤੇ ਤੇ ਉਹ ਬਹੁਤ ਮਾਨਸਿਕ ਤਣਾਅ ਮੇਰੇ ਵੀ ਲੋਕਾਂ ਦੇ ਨਾਲ, ਤੁਹਾਨੂੰ ਪਤਾ ਬੇਸ਼ਕ ਮੈਂ ਬੇਸਿਕਲੀ ਪੋਇਟ ਆ ਜਾਂ ਪੰਥ ਦਾ ਬੁਲਾਰਾ ਆ ਪਰ ਲੋਕਾਂ ਨਾਲ ਰਾਬਤਾ ਆ, ਲੋਕ ਬਹੁਤ ਇੱਥੋਂ ਨਾ ਜਾਣ ਕਰਕੇ ਪੰਜਾਬ ਚ ਨਾ ਇੰਡੀਆ ਚ ਮਾਨਸਿਕ ਤਣਾਅ ਵਿੱਚ ਬਹੁਤ ਆ ਤੇ ਆਹ ਪ੍ਰੋਗਰਾਮ ਸੁਣ ਕੇ ਤੁਹਾਡਾ ਮੈਨੂੰ ਉਮੀਦ ਆ ਉਹਨਾਂ ਨੂੰ ਕਾਫੀ ਰਾਹਤ ਮਿਲੀ ਹੋਊਗੀ, ਤੁਹਾਡੇ ਨਾਲ ਰਾਬਤਾ ਵੀ ਕੰਮ ਕਾਇਮ ਕਰਨਗੇ ਤੇ ਮੈਨੂੰ ਲੱਗਦਾ ਭਾਰਤ ਭੂਸ਼ਣ ਜੀ ਦਾ ਕੰਮ ਹੋਰ ਵੱਧ ਗਿਆ ਲੱਗਦਾ ਮੈਨੂੰ, ਪਰਮਾਤਮਾ ਇਹਨਾਂ ਨੂੰ ਸਮਰੱਥਾ ਬਖਸ਼ੇ ਕਿਉਂਕਿ ਜਿਹੜਾ ਨੋਵਲਟੀ ਕਾਰਜ ਕਰਨਾ ਇਹ ਗੁਰੂ ਬਖਸ਼ਿਸ਼ ਕਰੇ ਤਾਂ ਇਹ ਕਰ ਹੁੰਦਾ, ਅਦਰਵਾਈਜ਼ ਇਸ ਮੈਟੀਰੀਅਲਿਸਟਿਕ ਯੁੱਗ ਦੇ ਵਿੱਚ ਇਹ ਸੇਵਾਵਾਂ ਦਾ ਕੰਮ ਜਿਹੜਾ ਰੰਧਾਵਾ ਸਾਹਿਬ। ਚਲੋ ਇਹਨਾਂ ਵੀ ਬਾਕੀ ਵੀ ਜਿਹੜੀ ਉਹਨਾਂ ਦੀ ਗੱਲ ਜਿਸ ਤਰ੍ਹਾਂ ਵੀ ਬਹੁਤ ਸਾਰੇ ਲੋਕਾਂ ਦਾ ਤਣਾਅ ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਦੱਸਿਆ ਤੇ ਮਤਲਬ ਜਿਹੜੀ ਵੈਬਸਾਈਟ ਹੈਗੀ ਆ ਉਹ ਮਤਲਬ ਇਹਦੇ 'ਤੇ ਜਿੰਨ ਵੀ ਦੇਖਣਾ ਹੋਵੇ ਸਾਡੇ ਟੈਲੀਵਿਜ਼ਨ ਦੇ ਉੱਤੇ ਵੀ ਆ ਰਹੀ, ਤੁਸੀਂ ਬਾਅਦ ਦੇ ਵਿੱਚ ਵੀ ਇੱਥੋਂ ਪੁੱਛ ਸਕਦੇ ਹੋ, ਹਾਂਜੀ ਲੈ ਸਕਦੇ ਹੋ। ਅੱਛਾ ਆਪਾਂ ਚਲੋ ਇਹ ਤਾਂ ਗੱਲ ਆਪਾਂ ਫਿਰ ਵੀ ਸਾਂਝੀ ਕਰਾਂਗੇ। ਜਿਹੜੇ ਕੁਛ ਮਸਲਾ ਹੈਗਾ ਜੀ ਇਮੀਗ੍ਰੇਸ਼ਨ ਦਾ ਜਿਹੜਾ ਯੂਰਪੀਅਨ ਦਾ, ਦਲਜੀਤ ਜੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿਉਂਕਿ 30 ਜੂਨ ਬੜੀ ਛੇਤੀ ਆ ਰਿਹਾ ਹੁਣ ਅਤੇ ਬ੍ਰੈਕਸਿਟ ਦਾ ਜਿਹੜੇ ਯੂਰਪ 'ਚੋਂ ਲੋਕ ਆਏ ਸੀ ਉਹਨਾਂ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਭਾਵੇਂ ਅੱਗੇ ਵੀ ਦਿੰਦੇ ਪਰ ਕਿਉਂਕਿ ਨੇੜੇ ਆਉਣ 'ਤੇ ਕਈ ਵਾਰ ਸਾਡੇ ਲੋਕ ਸੁਣਦੇ ਨਹੀਂ ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਜ਼ਰੂਰ ਉਹਦੇ ਬਾਰੇ ਦੱਸੋ ਤੁਸੀਂ ਜੀ। ਹਾਂਜੀ, ਜਿੱਦਾਂ ਸਾਡੇ ਦਰਸ਼ਕਾਂ ਨੂੰ ਪਤਾ ਹੀ ਜਿਹੜੇ ਯੂਰਪ ਤੋਂ ਲੋਕ ਆਏ ਜੀ ਉਹਨਾਂ ਨੇ ਆਪਣੇ ਫੈਮਿਲੀ ਮੈਂਬਰ ਮੰਗਾਉਣੇ ਆ ਤਾਂ 30 ਜੂਨ ਉਹਦੀ ਡੈਡਲਾਈਨ ਹੈ ਜੀ, 30 ਜੂਨ 2021 ਜਾਣੀ ਕਿ ਆਹੀ ਮਹੀਨੇ ਦਾ ਐਂਡ ਤੱਕ, ਆਹੀ ਮਹੀਨੇ ਦੋ ਹਫ਼ਤੇ ਰਹਿ ਗਏ। ਤੁਸੀਂ ਆਪਣੇ ਫੈਮਿਲੀ ਮੈਂਬਰ ਨੂੰ ਮੰਗਾਉਣਾ ਚਾਹੁੰਦੇ ਹੋ ਤਾਂ 30 ਜੂਨ ਤੋਂ ਪਹਿਲਾਂ ਐਪਲੀਕੇਸ਼ਨ ਲਾ ਸਕਦੇ ਹੋ। ਜੇ ਤੁਸੀਂ ਆਪ ਯੂਰਪ ਤੋਂ ਮੂਵ ਹੋਏ ਤਾਂ ਤੁਸੀਂ ਵੀ 30 ਜੂਨ ਤੱਕ ਆਪਣੀ ਪ੍ਰੀ ਸੈਟਲਮੈਂਟ ਜਾਂ ਸੈਟਲ ਸਟੇਟਸ ਜਿਹੜਾ ਲੈਣਾ ਉਹ ਲੈ ਸਕਦੇ ਹੋ, ਪਰ ਜੇ ਤੁਸੀਂ ਯੂਰਪੀਅਨ ਨਹੀਂ, ਜੇ ਉਹ ਆਏ ਹੋਣ 31 ਦਸੰਬਰ ਤੋਂ ਪਹਿਲਾਂ। ਹਾਂਜੀ, 31 ਦਸੰਬਰ ਤੋਂ ਪਹਿਲਾਂ ਕਈ ਲੋਕਾਂ ਦੇ ਸਾਨੂੰ ਫੋਨ ਆਏ ਆ, ਅਸੀਂ ਪਹਿਲੇ ਪ੍ਰੋਗਰਾਮ 'ਚ ਵੀ ਦੱਸਿਆ ਕਿ ਜੇ ਤੁਸੀਂ 31 ਦਸੰਬਰ ਤੋਂ ਪਹਿਲਾਂ ਆਏ ਸੀ 1-2 ਦਿਨ ਫਿਰ ਤੁਸੀਂ ਪ੍ਰੀ ਸੈਟਲ ਸਟੇਟਸ ਅਪਲਾਈ ਕੀਤਾ ਆ ਤਾਂ ਹੋਮ ਆਫਿਸ ਨੇ ਤੁਹਾਡੇ ਤੋਂ ਇਹ ਸਬੂਤ ਮੰਗਣਾ ਕਿ ਸਾਨੂੰ ਚਿੱਠੀ ਦਿਓ, ਪਰੂਫ ਦਿਓ ਕਿ ਤੁਸੀਂ 31 ਦਸੰਬਰ ਤੋਂ ਪਹਿਲਾਂ UK ਦੇ ਵਿੱਚ ਸੀਗੇ। ਠੀਕ ਹੈ, ਤਾਂ ਪਰੂਫ ਆਫ ਐਡਰੈਸ ਉਹ ਮੰਗਦੇ ਆ July 2020 ਤੋਂ ਲੈ ਕੇ 31 ਦਸੰਬਰ 2020 ਤੱਕ ਦਾ, 6 ਮਹੀਨਿਆਂ ਦੇ ਵਿੱਚ ਕੋਈ ਵੀ ਐਵੀਡੈਂਸ ਦਿਓ, ਪਰੂਫ ਆਫ ਐਡਰੈਸ ਦਿਓ ਕਿ ਤੁਸੀਂ UK ਦੇ ਵਿੱਚ ਸੀਗੇ। ਕਾਲ ਲੈ ਲਈਏ ਜੀ। ਹੈਲੋ ਹੈਲੋ, ਹਾਂਜੀ ਮਿਲ ਗਈ ਸੀ ਮੈਨੂੰ ਤੇ ਮੇਰੇ ਬੱਚਿਆਂ ਦੇ ਜਿੱਦਾਂ ਸਾਲ ਹੋ ਗਿਆ ਸੀ ਡੇਟ ਲੰਘੀ ਨੂੰ ਪਾਸਪੋਰਟ ਦੀ, ਤਾਂ ਉਹਦੇ ਮੈਂ ਅਪਲਾਈ ਕੀਤਾ ਤੇ ਉਹਦੇ ਨਾਲ ਅਸੀਂ ਐਫੀਡੇਵਿਟ ਲਾਇਆ, ਉਹ ਕਹਿੰਦੇ ਐਫੀਡੇਵਿਟ ਦੀ ਜ਼ਿਆਦਾ ਵੈਲਿਊ ਹੁੰਦੀ ਮੇਰੇ ਹਸਬੈਂਡ ਵੱਲੋਂ ਤੇ ਮੇਰੇ ਵੱਲੋਂ,
ਕਿ ਕੋਈ ਲੈਟਰ ਕੋਈ ਹੁੰਦਾ ਉਹਨਾਂ ਨੇ ਸਾਡੀ ਲਈ ਨਹੀਂ ਕਹਿੰਦੇ ਵੀ ਇਹ ਕੋਈ ਲੈਟਰ ਚਾਹੀਦਾ ਹੋਰ ਨਾਲ ਬੱਚਿਆਂ ਇੰਡੀਅਨ ਇੰਡੀਅਨ ਪਾਸਪੋਰਟ ਤੁਹਾਡੇ ਜੀ ਹਾਂਜੀ ਇੰਡੀਅਨ ਹਾਂ ਦੱਸੋ ਪੁੱਛਣ ਜੀ ਉਹਦੇ 'ਚ ਜਦੋਂ ਤੁਸੀਂ ਐਪਲੀਕੇਸ਼ਨ ਫਾਰਮ ਭਰਦੇ ਆ ਨਾ ਇਹਨਾਂ ਦੀ ਵੈਬਸਾਈਟ ਦੇ ਉੱਤੇ ਲਿਸਟ ਬਣੀ ਹੈ ਕਿਹੜੇ ਕਿਹੜੇ ਡਾਕੂਮੈਂਟਸ ਨਾਲ ਲੱਗਣੇ ਬੱਚਿਆਂ ਵਾਸਤੇ ਥੋੜ੍ਹੇ ਡਾਕੂਮੈਂਟ ਜ਼ਿਆਦਾ ਲੱਗਦੇ ਆ ਉਹ 'ਚ ਪੇਰੈਂਟਸ ਦੀ ਪਰਮਿਸ਼ਨ ਵਾਲਾ ਲੈਟਰ ਹੁੰਦਾ ਆ ਬੱਚੇ ਦੀ ਸ਼ਕਲ ਚੇਂਜ ਹੋ ਜਾਂਦੀ ਉਹਦਾ ਇੱਕ ਹੁੰਦਾ ਆ ਬੱਚੇ ਦੇ ਸਿਗਨੇਚਰ ਚੇਂਜ ਹੁੰਦੇ ਕਈ ਵਾਰੀ ਪਹਿਲਾਂ ਬੱਚਾ ਅੰਗੂਠਾ ਲਾਇਆ ਹੁੰਦਾ ਨਿੱਕੇ ਹੁੰਦੇ ਨੇ ਹੁਣ ਆਪਣਾ ਨਾਂ ਲਿਖਦਾ ਹਾਂਜੀ ਤੇ ਉਹ ਨਾਲ ਬੱਚੇ ਦਾ ਬਰਥ ਸਰਟੀਫਿਕੇਟ ਵੀ ਲੱਗਣਾ ਆ ਤੁਹਾਡਾ ਮੈਰਿਜ ਸਰਟੀਫਿਕੇਟ ਲੱਗਣਾ ਆ ਤੁਹਾਡੇ ਦੋਨਾਂ ਪੇਰੈਂਟਸ ਦੇ ਪਾਸਪੋਰਟ ਲੱਗਣੇ ਆ ਦੋਨਾਂ ਪੇਰੈਂਟਸ ਦੇ ਵੱਲੋਂ ਇੱਕ ਹੋਰ ਫਾਰਮ ਸਾਰੇ ਉਹਦੇ ਵੈਬਸਾਈਟ ਦੇ ਉੱਤੇ ਹੀ ਫਾਰਮ ਬਣੇ ਆ ਉਹਨਾਂ ਦੇ ਹਾਂਜੀ ਔਰ ਅਸੀਂ ਉਹ ਪੇਰੈਂਟ ਵਾਲਾ ਨਹੀਂ ਸੀ ਲਾਇਆ ਨਾਲ ਉਹ ਕਹਿੰਦੇ ਸੀ ਪਤਾ ਨਹੀਂ ਫੋਟੋ ਲੱਗਦੀ ਪੇਰੈਂਟ ਦੀ ਵੀ ਨਾਲ ਉਹ ਫਾਰਮ ਤੇ ਨਹੀਂ ਫੋਟੋ ਨਹੀਂ ਲੱਗਦੀ ਉਹਨਾਂ ਦੀ ਪਰ ਉਹ ਕੱਲ ਫਾਰਮ ਹੀ ਪਰ ਤੇ ਦੋਨਾਂ ਦੇ ਸਾਈਨ ਹੋਣੇ ਹੁੰਦੇ ਦੋਨਾਂ ਪੇਰੈਂਟਸ ਦੇ ਪਾਸਪੋਰਟ ਨੰਬਰ ਵੀ ਉੱਤੇ ਭਰਨੇ ਹੁੰਦੇ ਖਾਨੇ 'ਚ ਹਾਂਜੀ ਤੇ ਅਸੀਂ ਉਹਦੇ ਐਫੀਡੇਵਿਟ ਨਾਲ ਲਾਇਆ ਸੀ ਉਹ ਕਹਿੰਦੇ ਐਫੀਡੇਵਿਟ ਦੀ ਇੰਨੀ ਵੈਲਿਊ ਨਹੀਂ ਹੈਗੀ ਐਫੀਡੇਵਿਟ ਮਤਲਬ ਉਹ ਤਾਂ ਉਹ ਤੁਹਾਡੇ ਪੈਸੇ ਖਰਾਬ ਹੋਏ ਆ ਐਫੀਡੇਵਿਟ ਕੋਈ ਵੀ ਨਹੀਂ ਚਾਹੀਦਾ ਇੰਡੀਅਨ ਪਾਸਪੋਰਟ ਵਾਸਤੇ ਅੱਛਾ ਜੀ ਹਾਂਜੀ ਉਹ ਨਹੀਂ ਲਾਉਣੇ ਸੀ ਤੁਸੀਂ ਲੋੜ ਨਹੀਂ ਸੀ ਤੁਹਾਨੂੰ ਉਹਦੀ ਹਾਂਜੀ ਜ਼ਿਆਦਾ ਤੋਂ ਹੀ ਵੈਲਿਊ ਹੈ ਕਿ ਮੰਮੀ ਡੈਡੀ ਦੇ ਲਾਉਣੇ ਕਿਉਂਕਿ ਬੱਚਾ ਜਿੰਨਾ ਚਿਰ ਛੋਟਾ ਹੈ ਨਾ 18 ਸਾਲ ਤੋਂ ਘੱਟ ਉਮਰ ਦਾ ਇੰਡੀਆ ਦੇ ਹਿਸਾਬ ਨਾਲ 18 ਸਾਲ ਤੋਂ ਘੱਟ ਉਮਰ ਦੇ ਨੂੰ ਬੱਚੇ ਗਿਣਦੇ ਆ ਇੰਡੀਅਨ ਪਾਸਪੋਰਟ ਲੈਣਾ ਆ ਜਾਂ ਸਪੈਸ਼ਲੀ ਜੇ ਇਲੀਗਲ ਬੰਦੇ ਨੇ ਇੰਡੀਅਨ ਪਾਸਪੋਰਟ ਲੈਣਾ ਨਾ ਇੰਡੀਅਨ ਦੇ ਵਕੀਲ ਹੀ ਕੁਛ ਕਰ ਸਕਦੇ ਆ ਦੁਬਾਰਾ ਇੰਨਾ ਕੁਛ ਨਾਲ ਲਾਉਣ ਦੀ ਲੋੜ ਹੀ ਨਹੀਂ ਜ਼ਰੂਰਤ ਨਹੀਂ ਜਦ ਪਹਿਲਾਂ ਆਲਰੇਡੀ ਇਹ ਕਿਤੇ ਮੰਗਦੇ ਆ ਦੁਬਾਰਾ ਮੁੜ ਕੇ ਬ੍ਰਿਟਿਸ਼ ਪਾਸਪੋਰਟ ਦੇ ਉੱਤੇ ਤਾਂ ਦੇਖੋ ਮਤਲਬ ਇੰਨਾ ਸੌਖਾ ਕੰਮ ਹੈ ਵੀ ਪੇਰੈਂਟਸ ਦਾ ਨਾਂ ਹੀ ਨਹੀਂ ਹੁੰਦਾ ਕਾਲ ਲੈ ਲਈਏ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਜੀ ਹਾਂਜੀ ਮੈਂ ਰਾਜਵੰਤ ਬੋਲਦੀ ਪਈ ਆ ਵੁਲਵਰਹੈਂਪਟਨ ਤੋਂ ਜੀ ਹਾਂਜੀ ਹਾਂਜੀ ਭਾਜੀ ਮੈਂ ਇਹ ਪੁੱਛਣਾ ਸੀਗਾ ਵੀ ਜਿੱਦਾਂ ਤੁਸੀਂ ਪਹਿਲਾਂ ਜ਼ਮੀਨ ਬਾਰੇ ਦੱਸ ਕੇ ਹਟੇ ਹਨਾ ਵੀ ਟੈਕਸ ਲੱਗਦਾ ਜੇ ਆਪਾਂ ਵੇਚੀ ਉੱਥੇ ਪੈਲੀ ਆਪਣੀ ਹਾਂਜੀ ਹਾਂਜੀ ਤੇ ਉਹਦੇ ਵਿੱਚ ਅਸੀਂ ਆਪਣਾ ਜਿੱਦਾਂ ਸਾਰੀ ਅਸੀਂ ਜ਼ਮੀਨ ਨਹੀਂ ਵੇਚੀ ਜਿੱਦਾਂ ਥੋੜੀ ਜਿਹੀ ਵੇਚੀ ਆ ਮਤਲਬ ਕਿੱਲਾ ਕੁ ਵੇਚੀ ਜਿੱਦਾਂ ਉਹਦਾ ਮਤਲਬ 20-22 ਲੱਖ ਰੁਪਇਆ ਬਣਦਾ ਹਨਾ ਜਿੱਦਾਂ ਇੰਡੀਆ ਦਾ ਹਾਂਜੀ ਤੇ ਉਹਦੇ ਤੇ ਫਿਰ ਸਾਨੂੰ ਟੈਕਸ ਦੇਣਾ ਪਊਗਾ ਨਹੀਂ ਉਹ ਫਿਰ ਤੁਸੀਂ ਗੱਲ ਸੁਣੀ ਨਹੀਂ ਜਿਹੜੀ ਐਗਰੀਕਲਚਰ ਦੀ ਜ਼ਮੀਨ ਹੈ ਤੁਹਾਡੇ ਸ਼ਹਿਰ ਤੋਂ ਕਿੱਡੀ ਦੂਰ ਆ ਉਹਦੇ 'ਤੇ ਉਹ ਦੇਖਣਾ ਪੈਂਦਾ ਤੁਹਾਨੂੰ ਤੁਸੀਂ ਜਾਂ ਤਾਂ ਬਾਅਦ 'ਚ ਮੇਰੇ ਨਾਲ ਗੱਲ ਕਰਿਓ ਹੁਣ ਫਿਰ ਮੈਂ ਤੁਹਾਨੂੰ ਸਾਰਾ ਸਮਝਾ ਦੂੰਗਾ ਮੇਰਾ ਫੋਨ ਲੈ ਲਿਓ ਅਤੇ ਫਿਰ ਮੈਂ ਤੁਹਾਨੂੰ ਦੱਸ ਦੂੰ ਸਾਰਾ ਜੀ ਹਾਂਜੀ ਹੈਂ ਓਕੇ ਸਵਾਲ ਤਾਂ ਜਾਇਜ਼ ਹੈ ਹੁਣ ਜਿੱਦਾਂ ਇਹਨਾਂ ਨੇ ਉਹ ਜ਼ਮੀਨ ਜਿਹੜੀ ਹੈ ਪੁਸ਼ਤੀ ਜ਼ਮੀਨ ਸੀ ਜਾਂ ਇਹਨਾਂ ਨੇ ਖਰੀਦੀ ਸੀ ਉਹ ਪ੍ਰੋਫਿਟ ਤੇ ਲੱਗੂਗਾ ਫਿਰ ਇਸ ਤਰ੍ਹਾਂ ਦਾ ਹੋਊਗਾ ਨਹੀਂ ਦਿਲਜੀਤ ਜੀ ਜਿਹੜੀ ਐਗਰੀਕਲਚਰ ਜ਼ਮੀਨ ਹੈ ਨਾ ਹਾਂਜੀ ਉਹਦੇ 'ਤੇ ਆ ਜਿੱਦਾਂ ਹੁਣ ਜਲੰਧਰ ਦਾ ਏਰੀਆ ਜਲੰਧਰ ਦੇ 8 ਕਿਲੋਮੀਟਰ ਤੱਕ ਜਿਹੜੀ ਐਗਰੀਕਲਚਰ ਜ਼ਮੀਨ ਉਹਦੇ 'ਤੇ ਟੈਕਸ ਲੱਗਣਾ ਹੀ ਲੱਗਣਾ ਓਕੇ ਫਿਰ ਛੋਟਾ ਸ਼ਹਿਰ ਹੈ ਉਹਦੇ 'ਤੇ 4 ਕਿਲੋਮੀਟਰ ਤੱਕ ਆ ਉਹ ਤਾਂ ਛੋਟਾ ਸ਼ਹਿਰ ਹੈ ਉਹਦੇ 2 ਕਿਲੋਮੀਟਰ ਤਿੰਨ ਸਟੇਜਾਂ ਆ 8 ਕਿਲੋਮੀਟਰ 4 ਕਿਲੋਮੀਟਰ 2 ਕਿਲੋਮੀਟਰ ਜਿਹੜੀ ਉਹ ਤੋਂ ਬਾਹਰ ਜ਼ਮੀਨ ਐਗਰੀਕਲਚਰ 'ਤੇ ਕੋਈ ਟੈਕਸ ਨਹੀਂ ਗਾ ਅੱਛਾ ਜਿਹੜੀ ਹੈਗੀ ਆ ਮਤਲਬ ਉਹ ਜਿਹੜੀ ਆਪਾਂ ਪ੍ਰੋਫਿਟ ਦੀ ਗੱਲ ਕਰਦੇ ਸੀ ਨਾ ਜਿਹੜੀ ਉਹ ਹੈਗੀ ਹੁਣ ਕੋਠੀ ਲਈ ਕਿਸੇ ਨੇ ਕੋਠੀ ਲਈ ਆ ਜੇ ਉਹਨੇ 50 ਲੱਖ ਦੀ ਲਈ ਆ ਤੇ ਹੁਣ ਉਹਨੇ ਵੇਚ ਦਿੱਤੀ 80 ਲੱਖ ਦੀ ਤੇ ਉਹ 30 ਲੱਖ ਤੇ ਇੱਕ ਟੈਕਸ ਲੱਗਣਾ ਹਾਂਜੀ ਉਹ ਮਤਲਬ ਜਿਹੜੇ ਉਹ 30 ਲੱਖ ਤੇ ਉਹ ਇਸ ਤਰ੍ਹਾਂ ਹੈਲੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਦਲਜੀਤ ਕੌਰ ਜੀ ਦਾ ਨੰਬਰ ਲੈਣਾ ਵਕੀਲ ਦਾ ਤੁਸੀਂ ਭਾਜੀ ਸੰਗਤ ਟੀਵੀ ਲੈਂਡਲਾਈਨ ਤੇ ਫੋਨ ਕਰਕੇ ਨਾ ਉੱਥੇ ਰਿਸੈਪਸ਼ਨਿਸਟ ਆ ਭੈਣ ਜੀ ਉਹਨਾਂ ਤੋਂ ਲੈ ਲਓ
हाँ जी हाँ जी मैं इन्हों दस भी दया भाई साहब नई ये टैलीफोन जो लैना तो तुसी रिसेप्शन तो मंग सकते जिदा भी मर्जी जे हम फोन कटिया भी गया तो दोबारा करके प्लीज लै लियो अपने मतलब यूरोपियन का जेड़ा है जे मतलब बाद चाहे तो फिर नहीं अपलाई कर सकते जे प्रूव नहीं कर सके फिर नहीं तुहानू देना उन्होंने जे 31 दिसंबर प्रूफ देखो जो यूरोप चुके आंदा स्टैंप ते पासपोर्ट ते किते लगदी नहीं ओही प्रॉब्लम है हां ना इत्थे लगदी ना उत्थों निकलदी लगदी ना लगदी ना टिकट दा प्रूफ दे सकदे आ कि मैं आया सी पर ओ प्रूफ ऑफ एड्रेस लेटर मंगदे आ कि जिथे तुसी आ के रहे आ ना हां उथे दी प्रूफ ऑफ एड्रेस दे क्योंकि टिकट दा फेक भी लेके कई लोकी दिखाई जांदे आ ना ए कॉल ले लिया हेलो हेलो हां जी हाय सत्श्रीकाल जी कौन बोल दे जी मैं तुहाडा प्रॉब्लम दे रहा सी हां जी दर्शक देख रहे किन्ने लोग ट्रबल दे विच जमीन बेचनी खरीदनी बिलकुल उन्हां नूं इन्हां दा नंबर दिता जावे तां कि ओह इन्हां तों हेल्प लै सकन हां जी हां जी बिलकुल नंबर जिन्हों भी जरूरत है नंबर लै सकते लेकिन ऐदा नहीं असी स्क्रीन ते नहीं हाँ जी, ला सकते ते ब्रेक्सिट वाला जेड़ा ए हैगा ना 30 जून तक है एदी कोई एक्सटेंशन होने का कोई चांस नहीं हले हैगा हाँ जी वो बदल के इस टू लेट होने तो दो वीक तो भी कट रह गया मेरे ख्याल एक्सटेंशन ना होने का कोई चांस नहीं हैगा चलो ये तो जेड़ा है यूरोपियन दे लोग जेड़े आए वैसे तो काफी उन्होंने पता भी आ बिलकुल हाँ जी वो तो ये चीजा तो जान पर तुसी हैरान होंगे सोच के भी किन्ने लोग आ जिन्हां ने हुण सोचना शुरू किया हाँ हाँ जी पर मैं वेंडरस दी आपां नूं किन्ना चिर हो गया रौली पाउंदे हां जी ते वेंडरस दे हजे भी पर मैं एक गल भी दसनी चाहवा जी तुसी एक केस किया होया सी वो बंदा बहुत सियाना सी ये भी मैं दसना चाहना भी ये लोग उदा इस गल नूं हेल्पफुल किन्ने उन्होंने फिंगरप्रिंट लैने सी लेकिन वो हुण घर उन्होंने कहा सी आ नहीं सकदे घर आना जी उन्होंने 17 तरीक नूं हजे कॉल लै लिया जी हैलो हां जी सत श्री अकाल जी कौन बोलदे जी मैं रेड तो बोल रही हां मैं ना अपना जेहड़ा पासपोर्ट ब्रिटिश आ ਉਹਦੀ ਬੁਨਿਆਦ ਮੁੱਕ ਗਈ ਆ ਹਾਂਜੀ ਤੇ ਮੈਂ ਉਹਦੇ ਤੇ ਮੇਰਾ ਪਹਿਲਾ ਨਾਂ ਸੋਹਤਾ ਚੱਲਦਾ ਮੈਂ ਉਹ ਚੇਂਜ ਕਰਨਾ ਮੈਂ ਉਹਦਾ ਉਹ ਡੀਡ ਬਣਾਈ ਆ ਤੇ ਨਾਲ ਜਿਹੜਾ OCI ਬਣਾਇਆ ਉਹਦਾ ਕਿਤੇ ਕੀ ਪ੍ਰੋਸੀਜਰ ਆ ਉਹ ਵੀ ਫਿਰ ਨਾਲ ਭੇਜਣਾ ਪੈਂਦਾ ਕਿੱਦਾਂ ਕਰਨੀ ਪੈਂਦੀ ਹੈ ਅਭੀ ਜੇ ਤੁਸੀਂ ਬ੍ਰਿਟਿਸ਼ ਪਾਸਪੋਰਟ ਵਾਸਤੇ ਅਪਲਾਈ ਕਰਨਾ ਉਹਦੇ ਨਾਲ OCI ਕਾਰਡ ਨਹੀਂ ਭੇਜਣਾ ਪੈਂਦਾ ਅੱਛਾ ਉਹ ਨਹੀਂ ਭੇਜਣਾ ਨਹੀਂ ਜਦੋਂ ਤੁਹਾਡਾ ਪਾਸਪੋਰਟ ਬਣ ਕੇ ਆ ਜਿਹੜਾ ਨਵੇਂ ਨਾਂ ਦੇ ਨਾਲ ਤੇ ਉਦੋਂ ਫਿਰ ਤੁਸੀਂ OCI ਜ਼ਰੂਰ ਚੇਂਜ ਕਰਾਉਣਾ ਕਿਉਂਕਿ ਪਾਸਪੋਰਟ 'ਤੇ ਹੋਰ ਤਰ੍ਹਾਂ ਨਾ ਹੋਣਾ OCI 'ਤੇ ਪੁਰਾਣਾ ਨਾਂ ਚੱਲਦਾ ਆ ਸੋ ਜਦੋਂ ਇੰਡੀਆ ਜਾਣਾ ਤਾਂ ਟਰੈਵਲ ਨੂੰ ਪ੍ਰੋਬਲਮ ਪੈਣੀ ਆ ਜੀ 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 ਬਾਅਦ ਵਿੱਚ ਹੋਣਾ ਇਹ ਪਹਿਲਾਂ ਤੁਸੀਂ ਪਾਸਪੋਰਟ ਬਣਾਉਣਾ ਆਪਣੇ ਨਵੇਂ ਨਾਂ 'ਤੇ ਦਰਸ਼ਕਾਂ ਨੂੰ ਇੱਕ ਇਹ ਵੀ ਦੱਸ ਦਿਆਂ ਵੀ ਦੇਖੋ ਬ੍ਰਿਟਿਸ਼ ਪਾਸਪੋਰਟ ਜਿਹੜਾ ਬਣਦਾ ਉਹਦੇ ਨਾਲ ਕੋਈ ਇੰਡੀਆ ਦਾ ਤਲਕ ਨਹੀਂ OCI ਦਾ ਤਲਕ ਆ ਇੰਡੀਅਨ ਕੌਂਸਲੇਟ ਨਾਲ ਅਤੇ ਇਸ ਕਰਕੇ ਜਿਹੜਾ ਮਤਲਬ ਉਹ ਕਈ ਵਾਰ ਭੁਲੇਖਾ ਪੈ ਜਾਂਦਾ ਕਈ ਵਾਰ ਸਾਡੇ ਲੋਕ ਇੰਡੀਅਨ ਪਾਸਪੋਰਟ ਬਣਾ ਕੇ ਵੀ ਇੱਦਾਂ ਕਹਿੰਦੇ ਅਸੀਂ ਪੱਕੇ ਰਹਿੰਦੇ ਉਹਨਾਂ ਸਟੈਂਪ ਕਿਉਂ ਨਹੀਂ ਲਾਈ ਇੱਥੇ ਪਰਮਾਨੈਂਟ ਸਟੈਂਪ ਨਹੀਂ ਲਾਈ ਵੀ ਇੰਡੀਅਨ ਪਾਸਪੋਰਟ ਇੰਡੀਆ ਵਾਲਿਆਂ ਨੇ ਪਾਸਪੋਰਟ ਬਣਾਉਣਾ ਬਾਕੀ ਵੱਖਰੇ ਵੱਖਰੇ ਦੋਨਾਂ ਮੁਲਕਾਂ ਦਾ ਇਹ ਵੱਖਰਾ ਵੱਖਰਾ ਹੈਗਾ ਲੇਕਿਨ ਜੇ ਨਹੀਂ ਕਿਸੇ ਨੂੰ ਭੂਸ਼ਣ ਜੀ ਹੁਣਾਂ ਨੂੰ ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਦੱਸਣ ਨੂੰ ਤਿਆਰ ਰਹਿੰਦੇ ਹਾਂ ਜੀ ਇੰਡੀਅਨ ਪਾਸਪੋਰਟ ਦੇ ਬਾਰੇ ਜੀ ਇਹ ਫੁੱਲ ਟਾਈਮ ਸੇਵਾਦਾਰ ਨੇ ਹਾਂਜੀ ਇੰਡੀਅਨ ਪਾਸਪੋਰਟ ਦੇ ਬਾਰੇ ਬੜੀਆਂ ਨਵੀਆਂ ਨਵੀਆਂ ਖਬਰਾਂ ਹੁੰਦੀਆਂ ਇੱਕ ਉਹ ਜਿਹੜਾ ਇੰਡੀਆ 'ਚੋਂ ਇੱਕ ਬੰਦਾ ਜਿਹੜਾ ਉਹ ਵੱਡਾ ਫਰੌਡ ਕਰਕੇ ਹਾਂਜੀ ਚੌਕਸੀ ਭੱਜ ਗਿਆ ਸੀਗਾ ਨਾ ਇੱਧਰ ਕੈਰੇਬੀਅਨ ਦੇ ਵਿੱਚ ਜੀ ਉਹਨੇ ਉੱਥੇ ਨੈਸ਼ਨਲਿਟੀ ਕੋਲ ਰੂਲ ਹੈਗਾ ਜੇ ਤੁਸੀਂ ਇੰਨੇ ਪੈਸੇ ਇਨਵੈਸਟ ਕਰਦੇ ਆ ਤੁਹਾਨੂੰ ਉੱਥੇ ਨੈਸ਼ਨਲਿਟੀ ਮਿਲ ਜਾਂਦੀ ਆ
ਤੇ ਅੱਛਾ ਉਹਨੇ ਉੱਥੇ ਦੀ ਨੈਸ਼ਨਲ ਮੇਰੇ ਖਿਆਲ ਐਂਟੀਗਾ ਦੀ ਨੈਸ਼ਨਲਿਟੀ ਲਈ ਵੈਸਟਰਨ ਯੂਜ਼ਨ ਨਿਕਾ ਜਿਹਾ ਟਾਪੂ ਆ ਉਹ ਅੱਛਾ ਹੁਣ ਇੰਡੀਆ ਵਾਲਿਆਂ ਨੇ ਹੁਣ ਕਿਉਂਕਿ ਉਹ ਫਰੋਡ ਕਰਕੇ ਦੌੜਿਆ ਉਹਨਾਂ ਨੇ ਉਹਦਾ ਪੁਰਾਣਾ ਪੇਪਰ ਵਾਰ ਕੱਢ ਲਿਆ ਉਹ ਆ ਵੀ ਜਦੋਂ ਨੈਸ਼ਨਲੀ ਅਪਲਾਈ ਕੀਤੀ ਸੀ ਇਹਨੇ ਉੱਥੇ ਦੀ ਉਸ ਕੰਟਰੀ ਦੀ ਤੇ ਉਹਨੇ ਜਿਹੜਾ ਨਾਲ ਫਾਰਮ ਭਰਿਆ ਸੀ ਨੈਸ਼ਨਲਿਟੀ ਵਾਲਾ ਉਹ 'ਚ ਲਿਖਿਆ ਸੀ ਵੀ ਇੰਡੀਆ 'ਚ ਮੇਰਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹਾਂਜੀ ਕੋਈ ਕੇਸ ਨਹੀਂ ਚੱਲਦਾ ਪਰ ਉਹਦੇ ਨਾਂ ਤੇ ਉੱਥੇ ਮਤਲਬ ਬੰਬੇ ਦੇ ਵਿੱਚ ਇੱਕ ਐਫ ਆਈ ਆਰ ਪੁਰਾਣੀ ਹੈਗੀ ਆ ਚੱਲਦੀ ਆ ਤੇ ਉਹਦੇ ਕੇਸ ਮਸਲਾ ਹੱਲ ਨਹੀਂ ਹੋਇਆ ਸੋ ਇੰਡੀਅਨ ਗਵਰਨਮੈਂਟ ਨੇ ਹੁਣ ਉਹ ਪੁਰਾਣਾ ਰਿਕਾਰਡ ਕਰਕੇ ਵੀ ਇਹਦੀ ਐਫ ਆਈ ਆਰ ਚੱਲਦੀ ਹੈ ਵੀ ਇਹਨੇ ਉਹ ਐਪਲੀਕੇਸ਼ਨ ਗਲਤ ਦਿੱਤੀ ਆ ਸੋ ਉਹਦੇ ਨਾਲ ਹੁਣ ਉੱਥੇ ਦੀ ਉਹਦੀ ਨਵੀਂ ਨੈਸ਼ਨੈਲਿਟੀ ਜਿਹੜੀ ਲਈ ਸੀ ਉਹ ਕੈਂਸਲ ਹੋ ਗਈ ਆ ਤੇ ਹੁਣ ਉਹਨੂੰ ਉੱਥੇ ਵਾਪਸ ਇੰਡੀਆ ਭੇਜਣ ਦਾ ਉਹ ਜੋ ਦੇਖੋ ਜੀ ਉਹ ਕਈ ਵਾਰੀ ਜਿਹੜੇ ਗਲਤ ਬੰਦੇ ਕੋਈ ਮਿਸਯੂਜ਼ ਕਰਦੇ ਆ ਉਹਦੇ ਨਾਲ ਕਾਨੂੰਨ ਹੀ ਚੇਂਜ ਹੋ ਜਾਂਦਾ ਬਾਕੀ ਭਲੇ ਮਾਨਸਾ ਬੰਦਿਆਂ ਨੂੰ ਵੀ ਫਿਰ ਮਤਲਬ ਉਹ ਪ੍ਰੋਬਲਮਾਂ ਤੇ ਆਉਂਦੀਆਂ ਹੀ ਆਉਂਦੀਆਂ ਇਹ ਤੇ ਇੱਕ ਦੁਨੀਆਂ ਦੀ ਰੀਤ ਹੀ ਚੱਲੀ ਆਉਂਦੀ ਮਿੰਟ ਆਪਣੇ ਕੋਲ ਚਾਰ ਰਹਿੰਦੇ ਆ ਜੀ ਤੇ ਤੁਸੀਂ ਕੰਗਣਾ ਨਾਲ ਵੀ ਮਤਲਬ ਅੱਜ ਇੱਦਾਂ ਹੋਈ ਆ ਉਹਦੇ ਵੀ ਅੱਜ ਇਹੀ ਖਬਰ ਆਈ ਕੰਗਣਾ ਰਾਣਾਵਤ ਜਿਹੜੀ ਫਿਲਮੀ ਐਕਟਰੈਸ ਆ ਉਹਦਾ ਇੰਡੀਅਨ ਪਾਸਪੋਰਟ ਮੁੱਕ ਗਿਆ ਉਹਨੇ ਅਪਲਾਈ ਕੀਤਾ ਦੁਬਾਰਾ ਲਈ ਤੇ ਉਹ ਹੁਣ ਉਹ ਪੁਲਿਸ ਵਾਲੇ ਕਹਿੰਦੇ ਇਹ ਤੇ ਇੱਕ ਐਫ ਆਈ ਆਰ ਉੱਥੇ ਬੰਬੇ ਵਿੱਚ ਚੱਲਦੀ ਆ ਸੋ ਇਸ ਕਰਕੇ ਜਿੰਨਾ ਚਿਰ ਉਹ ਨਹੀਂ ਕਲੀਅਰ ਹੁੰਦੀ ਹੈ ਤਾਂ ਨਵਾਂ ਪਾਸਪੋਰਟ ਨਹੀਂ ਮਿਲ ਸਕਦਾ ਸੋ ਜਦੋਂ ਕਿਤੇ ਇੱਥੇ ਵੀ ਇੰਡੀਅਨ ਪਾਸਪੋਰਟ ਦਾ ਫਾਰਮ ਭਰਨਾ ਹੋਵੇ ਉਹ ਪੁੱਛਦੇ ਆ ਵੀ ਤੁਹਾਡਾ ਇੰਡੀਆ ਕੋਈ ਕੇਸ ਤਾਂ ਨਹੀਂ ਚੱਲਦਾ ਜੇ ਚੱਲਦਾ ਹੈ ਤਾਂ ਉਹਨਾਂ ਚਿਰ ਨਵਾਂ ਪਾਸਪੋਰਟ ਨਹੀਂ ਹੁੰਦਾ ਜੀ ਇੱਥੇ ਵੀ ਤਾਂ ਦੇਖੋ ਨਾ ਜੇ ਇੰਡੀਅਨ ਕੋਈ ਵੀ ਕਿਤੇ ਖੁਦਾ ਖਾਸਤਾ ਕੋਈ ਕ੍ਰਾਈਮ ਕਰਕੇ ਕਿਤੇ ਕੋਈ ਸਜ਼ਾ ਹੋ ਜਾਵੇ ਜੇ ਸਾਲ ਤੋਂ ਉੱਪਰ ਹੋ ਜਾਵੇ ਤਾਂ ਵੀ ਤਾਂ ਡਿਪੋਰਟੇਸ਼ਨ ਦੇ ਆਰਡਰ ਆ ਭਾਵੇਂ ਕਿੰਨੇ ਚਿਰ ਦਾ ਬੰਦਾ ਰਹਿੰਦਾ ਰਿਹਾ ਹੋਵੇ ਸੋ ਇਸ ਕਰਕੇ ਇਹ ਤਾਂ ਚਲੋ ਜਿਹੜੀ ਕੋਈ ਗੱਲ ਇੱਦਾਂ ਦੀ ਹੈਗੀ ਇਹਦੇ 'ਤੇ ਤਾਂ ਚਲੋ ਖਿਆਲ ਰੱਖਣਾ ਚਾਹੀਦਾ ਲੇਕਿਨ ਇਹ ਇੱਕ ਬੰਦੇ ਦੀ ਗਲਤੀ ਕੀਤੀ ਕਈਆਂ ਨੂੰ ਸਜ਼ਾ ਭੁਗਤਣੀ ਪੈਂਦੀ ਹੈ ਹਾਂਜੀ ਤੇ ਮੈਂ ਵੈਂਡਰਸ਼ ਦੀ ਗੱਲ ਕਰਦਾ ਸੀ ਵੈਂਡਰਸ਼ ਦੇ ਜਿਹੜੇ ਹੋਰ ਵੀ ਕੇਸ ਕਦੀ ਆਏ ਹੁਣ ਆਪਣੇ ਕੋਲ ਆਉਂਦੇ ਹਜੇ ਵੀ ਲੋਕ ਰਹਿੰਦੇ ਆ ਆਉਂਦੇ ਬਹੁਤ ਆਉਂਦੇ ਹੁਣ ਕਾਫੀ ਕੋਵਿਡ ਕਰਕੇ ਲੋਕੀ ਬਾਹਰ ਸਿਆਣੇ ਬਾਹਰ ਨਹੀਂ ਨਿਕਲੇ ਹਾਂਜੀ ਹੁਣ ਨਿਕਲਨੇ ਹੌਲੀ ਹੌਲੀ ਸ਼ੁਰੂ ਹੋਏ ਆ ਹਾਂ ਹੁਣ ਕਾਫੀ ਫੋਨ ਆਉਂਦੇ ਆ ਵੈਂਡਰਸ਼ ਦੇ ਵੀ ਹਾਂਜੀ ਕੋਵਿਡ ਨੇ ਵੀ ਦੇਖੋ ਨਾ ਕਿੱਦਾਂ ਹਜੇ ਵੀ ਮਤਲਬ ਹਲੇ ਵੀ ਡਰ ਹੈ ਲੋਕਾਂ ਨੂੰ ਡਰ ਹੈ ਜੀ ਇਹਦਾ ਹਾਂਜੀ ਤੇ ਚਲੋ ਪਰਮਾਤਮਾ ਭਲੀ ਕਰੇ ਵੀ ਕੁਛ ਇਹਦੇ ਤੋਂ ਨਿਜਾਤ ਪਾਵੇ ਇੰਡੀਆ ਦੇ ਵਿੱਚ ਵੀ ਥੋੜ੍ਹਾ ਰੁਕਿਆ ਹੁਣ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੀ ਪਰ ਇੰਡੀਆ ਜਿੰਨਾ ਚਿਰ ਰੈੱਡ ਜ਼ੋਨ 'ਚੋਂ ਨਿਕਲਦਾ ਉਨਾ ਚਿਰ ਤਾਂ ਫਲਾਈਟਾਂ ਦਾ ਵੀ ਨਹੀਂ ਕੋਈ ਹਜੇ ਗੱਲ ਪਰ ਲੋਕ ਜਾਂਦੇ ਆ ਜਿਹੜੇ ਜਾਂਦੇ ਆ ਪੈਸੇ ਦੇ ਕੇ ਇੱਥੇ ਜੇਲ੍ਹ ਕੱਟਦੇ 10 ਦਿਨ ਦੀ ਹਾਂਜੀ ਉਹ ਕਿਤੇ ਨਿਕਲ ਨਹੀਂ ਦਿੰਦੇ ਹੋਟਲ ਦੇ ਵਿੱਚੋਂ ਉਹਨਾਂ ਨੂੰ ਹਾਂਜੀ ਤੇ ਇਹ ਚ ਉਦਾਂ ਸੌਖਾ ਆ ਵੀ ਇੰਡੀਆ ਵਾਲਿਆਂ ਜੇ ਕਹਿੰਦੇ ਵੀ ਨਹੀਂ ਤੁਸੀਂ ਕਿਹੜਾ ਮਾਰ ਜਾਓ ਉਹ ਆ ਵੀ ਕਹਿੰਦੇ ਕਹਿੰਦੇ ਉੱਥੇ ਮੈਂ ਉੱਥੇ ਹੀ ਰਹੋ ਕਹਿੰਦੇ ਤੁਸੀਂ ਟਾਇਰ ਤਾਂ ਮੇਰੇ ਕੋਈ ਕਾਲੀ ਨਹੀਂ ਕਾਲੀ ਨਹੀਂ ਕਾਲੀ ਨਹੀਂ ਤੁਸੀਂ ਅਗਲੇ ਸਾਲ ਆ ਜਾਓ ਤੁਸੀਂ ਪੁੱਛਣ ਜੀ ਕੀ ਕਹਿਣਾ ਚਾਹੁੰਦੇ ਹੋ ਹੋਰ ਪੰਜ ਪਤੇ ਇਹ ਸੀ ਓਸੀਆਈ ਦਾ ਜਿਨ੍ਹਾਂ ਨੇ ਟ੍ਰਾਂਸਫਰ ਕਰਾਉਣੇ ਆ ਨਾ ਉਹਨਾਂ ਵਾਸਤੇ ਜਿਹੜੀ ਹੁਣ ਜਿਹੜੇ ਨਵੇਂ ਰੂਲ ਪਿਛਲੇ ਮਹੀਨੇ ਵਾਲੇ ਆਏ ਆ ਉਹਦੇ ਕਰਕੇ ਤੁਹਾਨੂੰ ਕੋਈ ਚਿੰਤਾ ਵਾਲੀ ਗੱਲ ਨਹੀਂ ਅਜੇ ਨਵੀਂ ਵੈਬਸਾਈਟ ਵੀ ਨਹੀਂ ਸਟਾਰਟ ਕੀਤੀ ਸਟਾਰਟ ਹੀ ਨਹੀਂ ਕੀਤੀ ਉਹਨੇ ਐਂਡ ਜੂਨ ਕਹਿੰਦੇ ਆ ਅਜੇ ਵੀ ਮਤਲਬ ਬਹੁਤਿਆਂ ਦਾ ਟ੍ਰਾਂਸਫਰ ਕਰਾਉਣ ਦੀ ਲੋੜ ਹੀ ਨਹੀਂ ਪੈਣੀ ਕੱਲੇ ਨਵੇਂ ਪਾਸਪੋਰਟ ਦਾ ਨੰਬਰ ਹੀ ਭਰਨਾ ਪੈਣਾ ਉਹ ਵੱਖਰੀਆਂ ਉਹ ਬਣੇ ਆ ਕੈਟੇਗਰੀ ਕਿਹੜੇ ਕਿਹੜੇ ਹੈਗੇ ਆ ਹਾਂਜੀ ਜਿਹੜੇ ਬੱਚੇ ਆ 20 ਸਾਲ ਤੋਂ ਘੱਟ ਉਹਨਾਂ ਨੂੰ ਦੁਬਾਰਾ ਓ ਸੀ ਆਈ ਨਹੀਂ ਬਣਾਉਣਾ ਪੈਣਾ 20 ਸਾਲ ਦੀ ਉਮਰ ਤੱਕ ਜਿਨ੍ਹਾਂ ਦਾ 20 ਸਾਲ ਤੋਂ ਬਾਅਦ ਵਿੱਚ ਬਣ ਗਿਆ ਇੱਕ ਵਾਰ ਬਣ ਗਿਆ ਫਿਰ ਸਾਰੀ ਉਮਰ ਨਹੀਂ ਬਣਾਉਣਾ ਪੈਣਾ ਸਾਰੀ ਉਮਰ ਹੀ ਰਹੂਗਾ ਪਰ ਉਹ ਜਿਸ ਪਾਸਪੋਰਟ ਦੀ ਡਿਟੇਲ ਪਰ ਇਹ ਤੇ ਚੀਜ਼ਾਂ ਆ ਗਈਆਂ ਕੋਈ ਕੰਮ ਹੁੰਦਾ ਵੀ ਆ ਕੋਈ ਮਤਲਬ ਇੰਡੀਅਨ ਹਾਈ ਕਮਿਸ਼ਨ ਦੇ ਅਪਾਇੰਟਮੈਂਟ ਨਹੀਂ ਅਪਾਇੰਟਮੈਂਟ ਅੱਜ ਚੈੱਕ ਕੀਤੀਆਂ ਸੀ ਜਿਹੜੇ ਵੀਜ਼ਾ ਸੈਂਟਰ ਵਾਲਿਆਂ ਦੀਆਂ ਜੂਨ ਦੀਆਂ ਵੀ ਸਾਰੀਆਂ ਅਪਾਇੰਟਮੈਂਟਾਂ ਬਲੌਕ ਕੀਤੀਆਂ ਆ ਜੁਲਾਈ ਦੀਆਂ ਵੀ ਸਾਰੀਆਂ ਬਲੌਕ ਕੀਤੀਆਂ ਆ ਮਤਲਬ ਸਾਨੂੰ ਇਹ ਨਹੀਂ ਪਤਾ ਵੀ ਉਹ ਅਪਾਇੰਟਮੈਂਟਾਂ ਦਿੰਦੇ ਕਿਹਨੂੰ ਆ ਤੇ ਉਹ ਐਪਲੀਕੇਸ਼ਨ ਲੈਂਦੇ ਕਿਹਨਾਂ ਦੀਆਂ ਜਿਹਨਾਂ ਦੇ ਪਾਸਪੋਰਟ ਐਕਸਪਾਇਰ ਹੋ ਗਏ ਪਰੇਸ਼ਾਨ ਆ ਜਿਨ੍ਹਾਂ ਦੇ ਪਾਸਪੋਰਟ ਐਕਸਪਾਇਰ ਹੋ ਗਏ ਹੋਮ ਆਫਿਸ ਨੂੰ ਐਪਲੀਕੇਸ਼ਨਾਂ ਲਾਣੀਆਂ ਹਾਂਜੀ ਉਹਨਾਂ ਨੂੰ ਪਾਸਪੋਰਟ ਤੋਂ ਬਗੈਰ ਨਹੀਂ ਲਾ ਸਕਦੇ ਬਿਲਕੁਲ ਹਾਂਜੀ ਸੋ ਇਸ ਕਰਕੇ ਇਹ ਵੀ ਬੜਾ ਇੱਕ ਮਸਲਾ ਗੰਭੀਰ ਆ ਤੇ ਇਸ ਕਰਕੇ ਕੋਰੋਨੇ ਨੇ ਸਾਰਿਆਂ ਨੂੰ ਹੀ ਠੱਲ ਪਾਈ ਹੋਈ ਆ ਸਾਰੇ ਕੰਮਾਂ ਕਾਰਾਂ 'ਚ ਹੀ ਪਰ ਠੱਲ ਵੀ ਪਾਈ ਹੋਈ ਮੈਂ ਇੱਕ ਗੱਲ ਨੋਟ ਕੀਤੀ ਜਿਹੜੇ ਸਰਕਾਰੀ ਉਹਨਾਂ ਨੂੰ ਬਹਾਨਾ ਮਿਲ ਗਿਆ ਕੰਮ ਨਾ ਕਰਨ ਦਾ ਬਹੁਤ ਵੱਡਾ ਬਹਾਨਾ ਨਹੀਂ ਜੀ ਮੈਂ ਆ ਜਿਹੜੇ ਪਹਿਲੋਂ ਆਪਾਂ ਕੈਂਥ ਦੀ ਗੱਲ ਪੈਸਿਆਂ ਦੀ ਦੱਸੀ ਸੀ ਮੈਂ ਉੱਥੇ ਆਪਣੇ ਬੈਂਕ ਮੈਨੇਜਰ ਨੂੰ ਟੈਲੀਫੋਨ ਕੀਤਾ ਮੈਂ ਕਿਹਾ ਵੀ ਆਹ ਗੱਲ ਕਿੱਦਾਂ ਵੀ ਪੈਸੇ ਕੋਰੋਨਾ ਦਾ ਕਰਕੇ ਭੇਜਦੇ ਨਹੀਂ ਉਹ ਕਹਿੰਦਾ ਇਹ ਤਾਂ ਗੱਲ ਹੈ ਨਹੀਂ ਤਨਖਾਹਾਂ ਤਾਂ ਸਾਨੂੰ ਮਿਲੀ ਜਾਂਦੀਆਂ ਹਾਂਜੀ ਜਿਹਨਾਂ ਦੀ ਹੋ ਸਕਦਾ ਕਾਲ ਕਈਆਂ ਨੇ ਕੀਤੀ ਹੋਵੇ ਨਾ ਲੈ ਸਕੀ ਉਹਨਾਂ ਤੋਂ ਖਿਮਾ ਮੰਗਦੇ ਆ
ਅਤੇ ਸਾਨੂੰ ਅੱਜ ਮਿਸਟਰ ਅਸ਼ਵਨੀ ਕੁਮਾਰ ਗੁਪਤਾ ਜੀ ਨੇ ਜੋ ਕਿ ਚਾਰਟਡ ਅਕਾਊਂਟੈਂਟ ਹੈ ਜਲੰਧਰ ਦੇ ਵਿੱਚ ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਸਾਨੂੰ ਜਿਹੜਾ ਕੋਈ ਗੱਲਾਂ ਬਾਤਾਂ ਇਹ ਬੇਨਤੀ ਕਰੂੰਗਾ ਜਿਹਦਾ ਕਿਸੇ ਨੂੰ ਉਹਨਾਂ ਦਾ ਨੰਬਰ ਚਾਹੀਦਾ ਹੋਵੇ ਜ਼ਰੂਰ ਸਾਡੇ ਸਟੂਡੀਓ ਤੋਂ ਜਾਂ ਮੇਰੇ ਤੋਂ ਫੋਨ ਕਰਕੇ ਲੈ ਸਕਦੇ ਹੋ ਅਤੇ ਉਹਨਾਂ ਨਾਲ ਗੱਲਬਾਤ ਕਰਕੇ ਸੋ ਅਗਲਾ